हूँ काम करके ज्यादा स्वाद आता जो कि ड्यूटी मिस पूजा वाला टाइम से वह ज्यादा वधिया हूँ पैसा ज्यादा कमा रहे हैं पहला नो उदो पैसा घट से पर स्वाद उदो ही उस टाइम के किन्ने पैसे मिलते थे गाने करने के कदों दौर से उरे भाई जी पहला तो बिल्कुल फ्री फिर उस मैं जो पूनम मैम ने मैं ब्रेक दिता तो मैं 500 रुपए के दो गाने फिर 700 रुपया फिर जो राय जुझार की गल की 1000 रुपया फिर सीधा जो मैं पेट्रोल फूक के मैं मिले 5000 रुपया हनी सिंह का भी ट्रेंड से वो पिछले लग के किन्ने आए आ लोग हनी सिंह बड़ा माड़ा चंगा बोलते हैं तो ठीक है वह भी अपने हिसाब से बाकी दौर भाजी हर किसी का होंगे है ना तो मेरे ख्याल सिद्धू मूसे वाला हाथी है ना मैं उन्होंने हाथी कहूँगा तो बाकी तुम्हें पता जे है ना तो वह बहुत आ मेरे ख्याल ना वो अपनी अलग कलम लैके आया अलग अपने कुछ बोल ट्रेंड लैके आया बाकी लत्ता खिंचन वाले बहुत होंगे जड़न जड़ा व्ढन वाले बहुत होंगे तो उपर चक्कन वाले बहुत होंगे थले खिंचन वाले बहुत होंगे तो मेरे ख्याल ना आप कहते नहीं हाथी वाली चाल चलते रहना चाहिए बंदे मस्त हो के अगर वो चल रहा जो वह नाम तो मतलब उस कुछ गलबात हैगी सिद्धू मूसे वाले की कलम भी डिफरेंट है वो कुछ गल् अपन ही जो हड बीतियां आ कुछ लोग कहें यार सानू कल दस रहा कल सानू कल दस रहा तो यार जो तुम गाना कुछ करते हैं जो कुछ दूजे गाने भी सुनते हैं सैड सोंग सुनते हैं कुछ वो भी तो किसी की बीती हुई होंगी है वो हर बंद का फील हों और जरूरी नहीं कि सिद्धू मूसे वाले ये गल बीती है घटना बीती हर बंद कुछ ना कुछ होया हों लाइफ मैं लगता जिन्ना लोगों ने उन्होंने बदनाम किया है बेचारा वो है नहीं है मतलब वो बंदा साऊ बंदा है मतलब थोड़ा मेरे पिछे एवं पेट्रोल फूक के सब तो हिट गाना थोड़ा वो जिद पहचान थोड़ी इंडस्ट्री के बनी पर सोचो गाना इदा का सगा जो मैंने सुनते सार ही मैं कहता यार मैं की कर लगा मैं नहीं करना पसंद नहीं आया मैं बिल्कुल पसंद नहीं आया उस गाने ने पहला इंडस्ट्री से बदलाव लैके आया ड्यूट का दौर शुरू हो गया मिस पूजा उस हिट हुए फोन करते कि मैं नवी भंगू बोलता हाँ अच्छा, है ना ते फोन करते फोन करते लोगों पैसे लुटते उदो भी एवं पंगे होंगे कि अजक इंडस्ट्री के पंगे होंगे होंगे से उदो भी उदो मैं कहना ज़्यादा होंगे से उस तो बाद जी रातों रात ही टाइम पै गया इतने आ जाओ जी खरड़ वाले पुल से वो गाना है जी मैं खंजर ने मैं बॉम्बे पहुँचाया और खंजर गाने ने मैं बाद 50 गाने होर भी कराए बॉम्बे के पिछड़े सीरीयल ने कि हूँ तो करे अमृत मंथन बहुत लाइफ होके तो बहुत चलिया सीरीयल बहुत जितों मैं अगम जी लोग जानते मेरे नाम तो फिर उस तो बाद मैं और प्यार हो गया जी टीवी किया सीरीयल सेम कंपनी का सगा फिर उस तो बाद आया एकता कपूर जी का मैं सीरीयल किया बालाजी टैलीफिल्म का ये दिल सुन रहा है कड़क है मजा आएगा वो कहा है कि हम जो भी करते हैं एकदम दिल लगा के करते हैं समझे कि नहीं समझे फिर से समझाएं आई बात समझ में नहीं आए सत श्री अकाल दोस्तों मैं गुरमुख संधू तुसी देख रहे हो जट बाबे टैलीविजन दोस्तों पंजाबी म्यूजिक इंडस्ट्री जिद देखते हैं कि 4-5 साल मगरों मेरे हिसाब नाल इदा होंदा कि दौर बदल जाता किहड़े पुराने चेहरे होंदे ने उन्होंने नवे चेहरे आके रिप्लेस कर देंगे ने जां इदां कह लैंदे आपां इस नूं किहड़े पुराने मुंडे होंदे ने वह बॉम्बे वाल चले जाते हैं तो इतने कोई होर आके उन्होंने स्थान ले लेंगे ने पर चेहरे बहुत साल तक आपां नूं याद रह जाते हैं तो इन्हां दे विच इक चेहरा भाई नवी भंगू जिन्हों के तुसीं ने बहुत गाणे दे विच देखा होना मेरे पिछे एवं पेट्रोल फूक के भी तैनू की मिलता जिन्होंने तकरीबन 350 के आस पास गाने करे ने तो बाई हुरी वैसे अज कल बॉम्बे होंगे ने सीरीयल करे ने हिंदी सीरीयल फिल्मा अगे होर भी वैब सीरीज वगैरह कर रहे हैं फिल्मा भी कर रहे हैं मेरी इन्हां दे नाल जान पहचान वैसे तो 12-13 साल पुरानी है पर अज इन्हां नाल मिलन का सबब तकरीबन 11-12 साल मगर होया तो बाई होर अज अपने फड़िया किसी लोट तो करांगे गल्लां बातां वीर होर इन्हां दी जिंदगी बारे तो पुछांगे कि होर कि प्रोजैक्ट के विचार ने नवी वीरे सब तो पहला स्वागत कर रहे हैं भाई सत श्री अकाल जी सत श्री अकाल वीरे बहुत साल मगर मिले हो देखो जी अज भाई ने कह ही दिता जिदा कि पहला तो देखो जी सत श्री अकाल कबूल करो मेरे वालों तो जट बाबे साढ़े है ना तो वाकई जट बाबे आ तो क्योंकि जट बाबे साढ़े पुराने जट बाबे आ अं 12 साल तो वाकई भाजी एक दूजे जानते अच्छ सबब इदा बनया सबबा च कट्ठिया मिल गया है ना अच्छू मिलन का इन्हों थ्रू
और इन्होंने थ्रू थानू है ना, तो अज भाजी मेरे ख्याल मैं 10 साल बाद मिले हैं है ना, आप 11 च मिले से मेरे ख्याल तकरीबन 9 साल ही हो ला लो है ना, 10 साल ही हो गए हूँ सदी पलटन वाली है, तो सदी जी चलन रही है 2020 सारों पता कि चलन रही है, तो अज सबब बनिया जी, तो मैं बहुत खुशी है भाई, पहला तो मैं थोड़ा मैं मिलया हाँ, तो मैं हूँ ही स्टार्ट होने तो पहले हले तारीफ करते हटिया, मैं भाजी मैं थोड़ी ठाठ फाट पग है ना, तो एकदम लुक चेंज हुई है, तो बाकी सबब बने मैं भाजी बहुत खुश हाँ, ਆਪਾਂ ਵੀ ਬਹੁਤ ਖੁਸ਼ ਹਾਂ ਵੀਰੇ, ਖੁਸ਼ੀ ਹੁੰਦੀ ਹੈ ਕਦੋਂ ਪੁਰਾਣੇ ਬੰਦੇ ਮਿਲਦੇ ਨੇ ਹੈ ਨਾ, ਆਪਾਂ ਤਾਂ ਕਿਵੇਂ ਕਾਫੀ ਇਕੱਠੇ ਰਹੇ ਹਾਂ ਪਹਿਲਾਂ ਹੈ ਨਾ, ਬਿਲਕੁਲ ਜੀ, ਅਤੇ ਪਰ ਉਹ ਵੀ ਭਾਅ ਜੀ ਇੱਕ ਟਾਈਮ ਸੀਗਾ, ਉਹ ਵੀ ਇੱਕ ਟਾਈਮ ਸੋਹਣਾ ਟਾਈਮ ਸੀਗਾ ਹੈ ਨਾ, ਸਾਰੇ ਯਾਰ ਵੈਲੀ ਇਕੱਠੇ ਹੁੰਦੇ ਸੀਗੇ, ਹੁਣ ਅੱਜ ਜਿਹੜਾ ਟਾਈਮ ਚੱਲਦਾ ਹੁਣ ਸਾਰੇ ਕੀ ਆ ਕਿ ਆਪਣੇ ਆਪ 'ਚ ਜ਼ਿਆਦਾ ਬਿਜ਼ੀ ਹੋ ਗਿਆ, ਉਦੋਂ ਕੀ ਆ ਕਿ ਬਿਜ਼ੀਨੈਸ ਘੱਟ ਸੀਗੀ ਅਤੇ ਯਾਰੀ ਦੋਸਤੀ ਜ਼ਿਆਦਾ ਹੁੰਦੀ ਸੀਗੀ ਕਿ ਬੰਦਾ ਇੱਕ ਦੂਜੇ ਨੂੰ ਜ਼ਿਆਦਾ ਟਾਈਮ ਸਪੈਂਡ ਕਰ ਲੈਂਦਾ ਹੁੰਦਾ ਸੀਗਾ। ਅਤੇ ਨਵੀਂ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਵੀਰੇ ਇੱਕ ਗੱਲ ਪੁੱਛਦਾ ਕਿ ਹਾਂਜੀ ਕਿਵੇਂ ਤੁਸੀਂ ਹੁਣ ਬੰਬੇ ਦੇ 'ਚ ਵੀ ਕੰਮ ਕਰ ਰਹੇ ਹੋ, ਹੁਣ ਕੰਮ ਕਰਕੇ ਜ਼ਿਆਦਾ ਸਵਾਦ ਆਉਂਦਾ ਜਾਂ ਉਹ ਕਿਹੜਾ ਡਿਊਟੀ ਮਿਸ ਪੂਜਾ ਵਾਲਾ ਟਾਈਮ ਸੀ ਉਹ ਜ਼ਿਆਦਾ ਵਧੀਆ ਸੀ? ਸੱਚ ਹੀ ਦੱਸੂੰਗਾ ਬਾਈ, ਮੈਂ ਤਾਂ ਝੂਠ ਤਾਂ ਮੈਂ ਕਹਿੰਦਾ ਨਹੀਂ ਕਦੀ, ਅਤੇ ਮਜ਼ਾ ਬਾਈ ਦੇਖੋ ਕੰਮ ਜਿਹੜਾ ਹੁਣ ਪੈਸਾ ਜ਼ਿਆਦਾ ਕਮਾ ਰਹੇ ਹਾਂ ਪਹਿਲਾਂ ਨਾਲੋਂ, ਉਦੋਂ ਪੈਸਾ ਘੱਟ ਸੀਗਾ ਪਰ ਸਵਾਦ ਉਦੋਂ ਹੀ ਸੀਗਾ, ਜਦੋਂ ਸਵਾਦ ਦੀ ਗੱਲ ਹੋਣਾ ਸਵਾਦ ਉਦੋਂ ਸੀਗਾ, ਹਾਲਾਂਕਿ ਮਿਹਨਤ ਅੱਜ ਬਹੁਤ ਜ਼ਿਆਦਾ ਆ ਪਰ ਜਿਹੜਾ ਉਦੋਂ ਕੰਮ ਕਰਕੇ ਇੱਕ ਮਜ਼ਾ ਆਉਂਦਾ ਹੁੰਦਾ ਸੀ ਨਾ, ਮਜ਼ਾ ਔਰ ਯਾਰੀ ਦੋਸਤੀਆਂ ਵੀ ਟਾਈਮ ਹੁੰਦਾ ਸੀਗਾ, ਅਤੇ ਕੰਮ ਕਰਨ ਦੇ ਇੱਕ ਨਾ ਅਲੱਗ ਹੀ ਜਨੂਨ ਹੁੰਦਾ ਸੀਗਾ। ਸਹੀ ਗੱਲ ਹੈ। ਅਤੇ ਉਹ ਜਿਹੜਾ ਟਾਈਮ ਅੱਜ ਮੈਂ ਮਿਸ ਵੀ ਕਰਦਾ ਹਾਂ, ਅਤੇ ਕਦੀ ਕਦੀ ਜਿੱਦਾਂ ਮੈਂ ਜ਼ਿਆਦਾ ਮਿਸ ਕਰਦਾ ਐਕਚੁਲੀ ਕਿ ਯਾਰ ਕਿਤੇ ਉਹ ਟਾਈਮ ਆ ਜਾਵੇ ਵਾਪਸ, ਪਰ ਟਾਈਮ ਤਾਂ ਕਹਿੰਦੇ ਜਦੋਂ ਅੱਜ ਤੋਂ ਆਪਾਂ ਜੋ ਸਿਆਣੇ ਬਿਆਣੇ ਹੋਰ ਆਪਣੇ ਬਜ਼ੁਰਗਾਂ ਨਾਲ ਵੀ ਗੱਲਾਂ ਕਰਦੇ, ਜਦੋਂ ਉਹ ਵੀ ਸਾਨੂੰ ਦੱਸਦੇ ਹੁੰਦੇ ਕਿ ਅੱਜ ਤੋਂ 80 ਸਾਲ ਪਹਿਲਾਂ ਇੱਦਾਂ ਸੀਗਾ ਅਤੇ ਅਸੀਂ ਇੱਦਾਂ ਹੁੰਦੇ, ਅਤੇ ਉਹਨਾਂ ਦਾ ਵੀ ਵਿਚਾਰੇ ਟਾਈਮ ਮਿਸ ਕਰਦੇ ਆ ਕਿ ਉਹ ਟਾਈਮ ਚੰਗੇ ਟਾਈਮ ਆ ਕਿਹੜਾ ਆਪਾਂ ਇਹ ਵੀ ਮਿਸ ਕਰਾਂਗੇ ਯਾਰ ਕਿ ਵੀ ਉਹ ਸਮਾਂ ਵਧੀਆ, ਇਹ ਵੀ ਭਾਈ ਟਾਈਮ ਆ, ਪਰ ਕਹਿੰਦੇ ਨਹੀਂ ਹੁੰਦਾ ਕਿ ਇੱਕ ਜਿੱਦਾਂ ਜਿੱਦਾਂ ਟਾਈਮ ਅੱਗੇ ਦੀ ਅੱਗੇ ਨਿਕਲਦਾ ਜਾਂਦਾ ਕਿ ਬੰਦਾ ਫਿਰ ਸੋਚਦਾ ਕਿ ਯਾਰ ਉਹ ਟਾਈਮ ਭਲਾ ਸੀਗਾ, ਪਰ ਮੈਨੂੰ ਲੱਗਦਾ ਜਿਹੜਾ ਇੱਕ ਬਚਪਨ ਤੋਂ ਲੈ ਕੇ ਜਵਾਨੀ ਤੱਕ ਦਾ, ਜਵਾਨੀ ਨਹੀਂ ਚਲੋ ਹੈ ਤਾਂ ਹਲੇ ਵੀ ਜਵਾਨ ਹੀ ਆਪਾਂ, ਅਤੇ ਇੱਕ ਹੁੰਦਾ ਨਾ ਇੱਕ ਕੁਛ ਇੱਦਾਂ ਦਾ ਟਾਈਮ ਹੁੰਦਾ ਹੈ ਬਾਈ ਜਿਹੜਾ ਆਪਾਂ ਹਰ ਬੰਦੇ, ਇਹ ਚਾਹੇ ਮੈਂ ਤੁਹਾਡੇ ਨਾਲ ਗੱਲ ਕਰ ਲਵਾਂ ਚਾਹੇ ਮੈਂ ਆਪਣੇ ਡੈਡੀ ਨਾਲ ਗੱਲ ਕਰ ਲਵਾਂ, ਉਹ ਸਾਰੇ ਇਹੀ ਕਹਿੰਦੇ ਕਿ ਯਾਰ ਇੱਕ ਨਾ ਇੱਕ 15 ਸਾਲ ਤੋਂ ਲੈ ਕੇ ਏਜ ਦਾ 25 ਸਾਲ ਦੀ ਏਜ ਤੱਕ ਦਾ ਜਿਹੜਾ ਟਾਈਮ ਹੁੰਦਾ ਨਾ ਉਹ ਨਜ਼ਾਰਾ ਅਲੱਗ ਹੁੰਦਾ, ਕੰਮ ਕਰਨ ਦਾ ਸਵਾਦ ਅਲੱਗ ਹੁੰਦਾ, ਟੈਨਸ਼ਨ ਫਿਕਰ ਫੱਕੇ ਨਹੀਂ ਹੁੰਦੇ, ਅਤੇ ਹੁਣ ਕੁਛ ਨਾ ਅਲੱਗ ਹੀ ਚੀਜ਼ਾਂ ਹੋ ਗਈਆਂ, ਔਰ ਇਹ ਮੇਰੀ ਇਕੱਲੇ ਦੀ ਨਹੀਂ ਹੈ ਸਾਰਿਆਂ ਦੀ, ਤਕਰੀਬਨ ਸਾਰਿਆਂ ਦਾ ਹੀ ਆ, ਪਰ ਕੰਮ ਹਰ ਕੋਈ ਬੰਦਾ ਕਰ ਰਿਹਾ ਪਰ ਇੱਕ ਕਿਤੇ ਨਾ ਕਿਤੇ ਉਹ ਸਵਾਦ ਸ਼ਾਇਦ ਥੋੜ੍ਹਾ ਘੱਟ ਗਿਆ। ਅੱਛਾ ਨਵੀਂ ਵੀਰੇ, ਕਦੋਂ ਲੈਣ ਦੇ ਵਿੱਚ ਤੁਸੀਂ ਆਏ ਹੋ ਹੈ ਨਾ ਇੰਡਸਟਰੀ ਦੇ ਵਿੱਚ ਆਏ ਹੋ, ਤੁਹਾਨੂੰ ਪਤਾ ਕਈ ਵਾਰੀ ਬੰਦੇ ਨੂੰ ਬਹੁਤ ਮਿਹਨਤ ਮੁੰਡੇ ਜਾਣੀ ਕਿ ਕਰਦੇ ਰਹਿੰਦੇ ਨੇ ਹੱਥ ਪੈਰ ਮਾਰਦੇ ਨੇ, ਪਰ ਯਾਰ ਉਸ ਟਾਈਮ ਦੀ ਗੱਲ ਕਰ ਰਿਹਾ ਮੈਂ ਵੀ ਗਾਣੇ ਨਹੀਂ ਮਿਲ ਪਾਉਂਦੇ ਤੇ ਬਹੁਤ ਵਧੀਆ ਵਧੀਆ ਮੁੰਡੇ ਹੈ ਨਾ ਕਿਹੜਾ ਸਾਹਮਣੇ ਆਉਣੇ ਸੀ ਨਹੀਂ ਆ ਸਕੇ, ਅਤੇ ਤੁਹਾਡਾ ਪਹਿਲਾ ਗਾਣਾ ਕਿਹੜਾ ਸੀ? ਮੇਰਾ ਭਾਜੀ ਸਟਾਰਟਿੰਗ ਜੇ ਤੁਸੀਂ ਕਰੋ ਤਾਂ ਮੈਂ ਸਟਾਰਟਿੰਗ ਕੀਤੀ ਸੀਗੀ 2005 ਤੋਂ। ਅੱਛਾ ਠੀਕ ਹੈ ਜੀ, ਅਤੇ ਜਿੱਦਾਂ ਹੁਣ ਤੁਸੀਂ ਗੱਲ ਇਹ ਵੀ ਕੀਤੀ ਕਿ ਮੁੰਡੇ ਕਿੱਦਾਂ ਹੈ ਨਾ ਕਿਸ ਤਰੀਕੇ ਨਾਲ, ਭਾਅ ਜੀ ਮੈਂ ਮੇਰੇ ਹਿਸਾਬ ਨਾਲ ਉਦੋਂ ਬਹੁਤ ਟਫ ਹੁੰਦਾ ਸੀ ਆਉਣਾ, ਹੁਣ ਤਾਂ ਮੈਂ ਜਿੱਦਾਂ ਵੀਡੀਓ ਅੱਜ ਕੱਲ੍ਹ ਦੇਖਦਾ ਬਹੁਤ ਈਜ਼ੀ ਹੋ ਗਿਆ, ਹੁਣ ਤਾਂ ਸਿਰਫ ਨਾ ਸਿੰਕ ਹੁੰਦਾ ਗਾਣੇ 'ਚ ਨਾ ਕੁਛ ਹੋਰ, ਸਿਰਫ ਇਹ ਕਿ ਚਲੋ ਰਿਚਨੈਸ ਵੱਧ ਗਈ ਆ, ਕੁਆਲਿਟੀ ਵੱਧ ਗਈ ਆ, ਹਰ ਚੀਜ਼ ਹੋ ਗਈ ਆ, ਈਜ਼ੀ ਹੋ ਗਿਆ, ਮਤਲਬ ਕੋਈ ਵੀ ਅੱਜ ਕੱਲ੍ਹ ਐਕਟ ਕਰਨਾ ਮਤਲਬ ਕਰਵਾਇਆ ਜਾ ਸਕਦਾ, ਪਰ ਉਦੋਂ ਸਾਡੇ ਟਾਈਮ ਜਦੋਂ ਇਹ ਹੁੰਦਾ ਸੀਗਾ ਪਹਿਲਾਂ ਜੀ ਲਿਪਸਿੰਗ ਵੀ ਅਸੀਂ ਕਰਨੀ ਆ, ਐਕਸਪ੍ਰੈਸ਼ਨ ਵੀ ਅਸੀਂ ਦੇਣੀ, ਡਾਂਸ ਵੀ ਅਸੀਂ ਕਰਨੇ ਆ, ਬਾਕੀ ਸ਼ੋਪ ਜਿਹੜੇ ਬਲੌਗ ਦਾ ਫਰੇਮ ਦਾ ਵੀ ਅਸੀਂ ਧਿਆਨ ਰੱਖਣਾ, ਲਾਈਟ ਦਾ ਵੀ ਅਸੀਂ ਧਿਆਨ ਰੱਖਣਾ, ਕੱਟ ਤਾਂ ਨਹੀਂ ਰਹੇ ਨਾ, ਅਤੇ ਬੜੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਉਦੋਂ ਮਿਹਨਤ ਜ਼ਿਆਦਾ ਹੁੰਦੀ ਸੀਗੀ, ਅਤੇ ਮੈਂ ਉਦੋਂ ਡਾਇਰੈਕਟਰਾਂ ਦੇ ਕੋਲ ਜੋ ਜਾਂਦਾ ਉਹਦੀ ਮਿਹਨਤ ਮਤਲਬ ਸਟਰਗਲ ਕਰਦਾ ਹੁੰਦਾ ਸੀ, ਜਦੋਂ ਕਿ ਯਾਰ ਮੈਂ ਕੰਮ ਕਰਨਾ ਚਾਹੁੰਦਾ ਹਾਂ, ਅਤੇ ਕਈ ਮਿਲਦੇ ਨਹੀਂ ਸੀ ਹੁੰਦੇ, ਕਈ ਟਾਲ ਦਿੰਦੇ ਹੁੰਦੇ ਸੀਗੇ, ਨਹੀਂ ਯਾਰ ਕੋਈ ਆਪਣਾ ਹੋਰ ਕੰਮ ਧੰਦਾ ਕਰੋ, ਕਿਹੜੀ ਲਾਈਨ 'ਚ ਤੁਸੀਂ ਵੜ ਗਏ ਹੈ ਨਾ, ਅਤੇ ਬੜਾ ਕੁਛ, ਪਰ ਜਦੋਂ ਕਹਿੰਦੇ ਹੁੰਦੇ ਜਨੂੰਨ ਅਗਰ ਹੋਇਆ ਕਿ ਮੈਂ ਕਰਨਾ ਤਾਂ ਫਿਰ ਕਰਨਾ ਹੀ ਹੈ ਨਾ, ਅਤੇ ਉਦੋਂ ਇੱਕ ਅਲੱਗ ਚੀਜ਼ ਹੁੰਦੀ ਸੀ ਭਾਈ, ਹੁਣ ਸਿਸਟਮ ਕੁਛ ਹੋਰ ਹੋ ਗਿਆ ਵਾ, ਜਿੱਦਾਂ ਤੁਸੀਂ ਕਹੋ ਕਿ ਮੁੰਡਿਆਂ ਨੂੰ ਇੱਦਾਂ ਅੱਜ ਕੱਲ੍ਹ ਕੁਛ ਪੈਸੇ ਆਪ ਇਨਵੈਸਟ ਕਰਕੇ ਵੀ ਆਈ ਜਾ ਰਹੇ ਆ, ਠੀਕ ਹੈ, ਪਹਿਲੀ ਗੱਲ ਤਾਂ ਹੁਣ ਟ੍ਰੈਂਡ ਨਾ ਥੋੜ੍ਹਾ ਚੇਂਜ ਹੋ ਗਿਆ, ਸਿੰਗਰਸ ਆਪ ਹੀ ਕਰਦੇ ਆ, ਬਿਲਕੁਲ, ਅਤੇ ਉਦੋਂ ਇੱਕ ਜਦੋਂ, ਪਰ ਜਿਹੜਾ ਕਹਿੰਦੇ ਟੈਲੈਂਟਡ ਹੋਵੇ ਉਹ ਟੈਲੈਂਟ ਤੁਸੀਂ ਰੋਕ ਨਹੀਂ ਸਕਦੇ, ਉਹ ਕਦੋਂ ਤੱਕ ਛੁਪਾ ਕੇ ਤੁਸੀਂ ਰੱਖ ਸਕਦੇ, ਉਹ ਦੇਖਣਾ ਹੀ ਦੇਖਣਾ ਹੈ ਨਾ, ਅਤੇ ਜਿਹੜਾ ਟੈਲੈਂਟਡ ਹੈ ਉਹ ਬੰਦਾ ਅੱਜ ਨਹੀਂ ਤਾਂ ਕੱਲ੍ਹ ਕੱਲ੍ਹ ਨਹੀਂ ਤਾਂ ਪਰਸੋਂ ਨੇ ਤਾਂ ਆਉਣਾ ਹੀ ਆਉਣਾ ਹੈ ਨਾ, ਅਤੇ ਇਹ ਚੀਜ਼ ਹੈ। ਅਤੇ ਤੁਸੀਂ ਨੇ ਕਦੋਂ ਆਏ ਹੋ ਲੈਣ ਦੇ ਵਿੱਚ ਕਿਹੜਾ ਗਾਣਾ ਸੀ ਪਹਿਲਾਂ? ਕਿਹੜਾ? ਹਾਂ ਤੁਸੀਂ ਭਾਈ, ਮੇਰਾ ਪਹਿਲਾ ਗਾਣਾ ਜਿਹੜਾ ਸੀਗਾ ਨਾ ਉਹ ਸ਼ਾਇਦ ਤੁਹਾਨੂੰ ਪਤਾ ਹੀ ਨਹੀਂ ਹੋਣਾ, ਔਡੀਅੰਸ ਨੂੰ ਵੀ ਸ਼ਾਇਦ ਪਤਾ ਨਹੀਂ ਹੋਊਗਾ, ਉਹ ਸੀਗਾ ਸਿੰਗਰ ਸੀਗੇ ਆਪਣੇ ਰਾਏ ਕਲਸੀ ਕਰਕੇ ਇੱਕ ਸਿੰਗਰ ਸੀਗੇ। ਅੱਛਾ ਜੀ। ਉਹਨਾਂ ਦਾ ਗਾਣਾ ਸੀਗਾ ਐਸ਼ ਕਰੋ ਐਸ਼, ਅਤੇ ਡਾਇਰੈਕਟਰ ਸੀ ਚੇਤਨ ਮਹਿਤਾ। ਅੱਛਾ ਜੀ। ਉਹ ਗਾਣਾ ਆਇਆ ਹੀ ਨਹੀਂ, ਰਿਲੀਜ਼ ਹੀ ਨਹੀਂ ਹੋਇਆ। ਅੱਛਾ ਜੀ। ਬਸ ਉਹ ਗਾਣੇ ਤੋਂ, ਪਰ ਜਦੋਂ ਉਹ ਗਾਣੇ ਦੀ ਸ਼ੂਟ ਚੱਲ ਰਹੀ ਸੀ ਨਾ, ਅਤੇ ਉਹਨਾਂ ਨੇ ਦੇਖ ਲਿਆ ਸਾਰਿਆਂ ਨੇ ਕਿ ਯਾਰ ਕੁਛ ਹੈ ਗੱਲਬਾਤ ਮੁੰਡੇ 'ਚ, ਅਤੇ ਉਹਨਾਂ ਨੇ ਮੈਨੂੰ ਅੱਗੇ ਰੈਫਰ ਕੀਤਾ ਪੂਨਮ ਮੈਮ
ਇੱਕ ਡਾਇਰੈਕਟਰ ਸੀਗੇ ਪੂਨਮ ਗੁਰੂ ਜੋ ਡਾਇਰੈਕਟਰ ਸੀਗੇ ਲੇਡੀ ਸੀਗੇ ਉਹ ਅਤੇ ਹੈਗੇ ਆ ਅਤੇ ਉਹਨਾਂ ਨਾਲ ਉਹਨਾਂ ਨੂੰ ਰੈਫਰ ਕੀਤਾ ਕਿ ਯਾਰ ਆਹ ਮੁੰਡਾ ਆ ਵਧੀਆ ਆ ਅਤੇ ਮੇਰੇ ਕੋਲ ਕੁਛ ਕਰ ਸਕਦਾ ਗੱਲਬਾਤ ਅੱਗੇ ਅਤੇ ਉਹਨਾਂ ਨੇ ਮੈਨੂੰ ਇਹ ਔਰ ਇਹ ਮੈਨੂੰ ਡੀ ਓ ਪੀ ਸੀਗੇ ਰਾਕੇਸ਼ ਭਾਅ ਜੀ ਸਾਡੇ ਇੰਡਸਟਰੀ ਦੇ ਬਹੁਤ ਵਧੀਆ ਕੈਮਰਾਮੈਨ ਹਾਂਜੀ ਅਤੇ ਉਹਨਾਂ ਨੇ ਫਿਰ ਮੈਂ ਉਹਨਾਂ ਨੂੰ ਮਿਲਿਆ ਮੈਮ ਨੂੰ ਉਹਨਾਂ ਨੇ ਮੈਨੂੰ ਫਸਟ ਬ੍ਰੇਕ ਦਿੱਤਾ ਫਿਰ ਉਹਨਾਂ ਦੇ ਮੈਂ ਇੱਕ ਅਨਿਲ ਸਾਗਰ ਨਾਮ ਦੇ ਇੱਕ ਸਿੰਗਰ ਸੀਗੇ ਉਹਨਾਂ ਦਾ ਇੱਕ ਸੈਡ ਸੌਂਗ ਸੀਗਾ ਉਹ ਕੀਤਾ ਅਤੇ ਫਿਰ ਉਹਨਾਂ ਦਾ ਜੋ ਫੇਮਸ ਮੇਰਾ ਗਾਣਾ ਸੀਗਾ ਉਹ ਰਾਏ ਜੁਝਾਰ ਦਾ ਸੀਗਾ ਦੁੱਖੜਾ ਆਪਣਾ ਹੀ ਦੁੱਖੜਾ ਸੁਣਾ ਦਿੰਦੇ ਉਹ ਹਿੱਟ ਹੋਇਆ ਉਸ ਤੋਂ ਬਾਅਦ ਮੈਨੂੰ ਨਾਲ ਹੀ ਪੈਟਰੋਲ ਮੇਰੇ ਪਿੱਛੇ ਪੈਟਰੋਲ ਤੇ ਵੀ ਆਵਾਂਗੇ ਤੇ ਇਹਦਾ ਕਿਹੜਾ ਥੋੜਾ ਹਿੱਟ ਹੋਇਆ ਸੀ ਗਾਣਾ ਰਾਏ ਜੁਝਾਰ ਦਾ ਹਾਂਜੀ ਇਹ ਕਿਹੜੇ 2006 ਚ ਕਰਿਆ ਇਹ ਭਾਜੀ 2006 ਚ ਆਇਆ ਸੀਗਾ ਅੱਛਾ ਅਤੇ ਉਸ ਤੋਂ ਬਾਅਦ ਜੋ ਸ਼ੁਰੂਆਤ ਕੀਤੀ ਹੈ ਜੋ ਮੇਰਾ ਪਹਿਲਾ ਵੀਡੀਓ ਸੀ ਉਹ ਮੈਂ ਕੀਤਾ ਸੀਗਾ ਅਕਤੂਬਰ 19 ਤਰੀਕ ਨੂੰ 2005 'ਚ ਅਤੇ ਜੋ ਮੈਂ ਤੁਹਾਨੂੰ ਦੱਸਣ ਲੱਗਾ ਕਲਿੱਕ ਕੀਤਾ ਵਾ ਜਿਹੜਾ ਗਾਣਾ ਇੱਕਦਮ ਹਿੱਟ ਹੋਇਆ ਅਤੇ ਉਹ ਸੀਗਾ ਮੈਂ 6 ਅਪ੍ਰੈਲ ਨੂੰ ਸ਼ੂਟ ਕੀਤਾ ਸੀਗਾ 2006 'ਚ ਰਾਜੂ ਜਾਰ ਦਾ ਇਹ ਜਿਹੜਾ ਸੌਂਗ ਸੀਗਾ ਅਤੇ ਇਹ ਹਿੱਟ ਹੋਇਆ ਸੀਗਾ ਇੱਦਾਂ ਲੱਗਦਾ ਕਿ ਤੁਹਾਡਾ ਮੇਰੇ ਪਿੱਛੇ ਐਵੇਂ ਪੈਟਰੋਲ ਫੂਕੇ ਸਭ ਤੋਂ ਹਿੱਟ ਗਾਣਾ ਤੁਹਾਡਾ ਹੋਤੀ ਜਿਹਦੇ ਨਾਲ ਪਹਿਚਾਣ ਤੁਹਾਡੀ ਇੰਡਸਟਰੀ ਦੇ ਵਿੱਚ ਬਣੀ ਜਾਂ ਮੇਰਾ ਲਾਈਫ ਦਾ ਵਾਕਈ ਭਾਈ ਅਗਰ ਤੁਸੀਂ ਕਹੋਗੇ ਨਾ ਜਿਹਨਾਂ ਪਹਿਚਾਣ ਵੀ ਕਹਿ ਸਕਦੇ ਹਾਂ ਅਤੇ ਜਿਹਨਾਂ ਤੁਸੀਂ ਇਹ ਕਹਿ ਸਕਦੇ ਕਿ ਮਤਲਬ ਲੋਕਾਂ ਨੂੰ ਵੀ ਪਤਾ ਆ ਜ਼ਿਆਦਾ ਹੈ ਨਾ ਪੈਟਰੋਲ ਨਾਮ ਹੀ ਪਰ ਸੋਚੋ ਗਾਣਾ ਇੱਦਾਂ ਦਾ ਸੀਗਾ ਜਿਹੜਾ ਮੈਨੂੰ ਸੁਣਦੇ ਸਾਰ ਹੀ ਮੈਂ ਕਹਿਤਾ ਯਾਰ ਮੈਂ ਕੀ ਕਰਨ ਲੱਗਾ ਮੈਂ ਨਹੀਂ ਕਰਨਾ ਪਸੰਦ ਨਹੀਂ ਆਇਆ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ ਕਾਰਨ ਕੀ ਕਾਰਨ ਮੈਨੂੰ ਪਤਾ ਨਹੀਂ ਮੈਨੂੰ ਮੈਂ ਕਦੀ ਡਿਊਟ ਨਹੀਂ ਹੈ ਨਾ ਕੀਤਾ ਸੀਗਾ ਅਤੇ ਉਸ ਤੋਂ ਪਹਿਲਾਂ ਜਿਹੜੇ ਮੈਂ ਜੋ ਡਾਇਰੈਕਟਰ ਉਹ ਕੀ ਹੋਇਆ ਸੀਗਾ ਮੈਂ ਪਹਿਲਾਂ ਇੱਕ ਜਗ੍ਹਾ ਹੀ ਕੰਮ ਕਰਦਾ ਸੀਗਾ ਪੂਨਮ ਗੁਰੂ ਨਾਲ ਹੀ ਅਤੇ ਉਸ ਤੋਂ ਬਾਅਦ ਮੇਰਾ ਫਸਟ ਸੀਗਾ ਮੈਂ ਹੈਪੀ ਔਲਖ ਹੈਪੀ ਔਲਖ ਡਾਇਰੈਕਟਰ ਸੀਗੇ ਅਤੇ ਬਹੁਤ ਵਧੀਆ ਇਨਸਾਨ ਹੈ ਅਤੇ ਬਟ ਉਹਨਾਂ ਨੇ ਜਦੋਂ ਮੈਨੂੰ ਉਹਨਾਂ ਨੂੰ ਆਪ ਨੂੰ ਵੀ ਪਸੰਦ ਨਹੀਂ ਸਭ ਤੋਂ ਵੱਡੀ ਗੱਲ ਹੈ ਡਾਇਰੈਕਟਰ ਸਾਹਿਬ ਨੂੰ ਆਪ ਨੂੰ ਵੀ ਇਹ ਪਸੰਦ ਨਹੀਂ ਸੀਗਾ ਕਹਿੰਦਾ ਯਾਰ ਇਹ ਗਾਣਾ ਵਾ ਅਤੇ ਯਾਰ ਤੂੰ ਇੱਕ ਦੇਖ ਲਾ ਹੈ ਦੇਸੀ ਹੈ ਬਿਲਕੁਲ ਅਤੇ ਯਾਰ ਕਰ ਲਓ ਅਤੇ ਮੈਨੂੰ ਵੀ ਸੀਗਾ ਚਲੋ ਕਰ ਲੈਂਦੇ ਹੈ ਨਾ ਅਤੇ ਮੈਂ ਕਰ ਲਿਆ ਅਤੇ ਕਰ ਮੈਂ ਐਕਚੁਲੀ ਪੈਸਿਆਂ ਲਈ ਲਿਆ ਹੈ ਅਤੇ ਉਹ 'ਚ ਮੈਨੂੰ ਵਧੀਆ ਪੈਸੇ ਮਿਲੇ ਅਤੇ ਪਰ ਜਿੱਦਾਂ ਹੀ ਉਹ ਹਲੇ ਜਿੱਦਾਂ ਹੀ ਅੱਜ ਹੀ ਸ਼ੂਟ ਕੀਤਾ ਅਤੇ ਤੀਜੇ ਦਿਨ ਉਹਦਾ ਪ੍ਰੋਮੋ ਵੀ ਲੱਗ ਗਿਆ ਸੀਗਾ ਅਤੇ ਉਸ ਤੋਂ ਬਾਅਦ ਮੈਂ ਵੀ ਹੈਰਾਨ ਕਿ ਯਾਰ ਉਹ ਗਾਣਾ ਇੱਕਦਮ ਡੀਜੇ 'ਤੇ ਘੱਟੋ ਘੱਟ ਭਾਜੀ 10 ਸਾਲ ਨਹੀਂ ਹਿੱਲਿਆ ਉਹ ਬਹੁਤ ਬਹੁਤ ਵੱਜਿਆ ਗਾਣਾ ਉਹ ਬਹੁਤ ਵੱਡਾ ਹਿੱਟ ਸੀ ਉਹ ਬਹੁਤ ਵੱਡਾ ਉਹਨੇ ਇੱਦਾਂ ਦਾ ਪੈਟਰੋਲ ਲਾਇਆ ਪੈਟਰੋਲ ਨੂੰ ਅੱਗ ਲਾਈ ਅਤੇ ਮਤਲਬ ਉਹਨੇ ਗਾਣੇ ਸੋਚੇ ਮੈਨੂੰ ਇੰਨੇ ਕਰਾਏ ਅੱਛਾ ਨਾ ਵੀ ਉਹਨੇ ਕੀ ਬਦਲਾਵ ਕਰਿਆ ਜ਼ਿੰਦਗੀ 'ਚ ਆਪਣਾ ਉਸ ਗਾਣੇ ਨੇ ਉਸ ਗਾਣੇ ਨੇ ਪਹਿਲਾਂ ਇੰਡਸਟਰੀ 'ਚ ਬਦਲਾਵ ਲੈ ਕੇ ਆਇਆ ਉਹ ਡਿਊਟ ਦਾ ਦੌਰ ਸ਼ੁਰੂ ਹੋ ਗਿਆ ਮਿਸ ਪੂਜਾ ਉਹ ਤੋਂ ਹਿੱਟ ਹੋਏ ਪ੍ਰੀਤ ਬਰਾੜ ਹੈਪੀ ਔਲਖ ਜੋ ਡਾਇਰੈਕਟਰ ਸੀ ਮੈਂ ਲਾ ਲਓ ਫਿਰ ਆਪਣਾ ਰਾਜਵਿਰਕ ਜੋ ਕੁੜੀ ਸੀਗੀ ਉਹਦੇ ਵਿੱਚ ਫਿਰ ਡਿਊਟੀ ਇੱਕ ਜੋ ਇੱਕ ਕਾਲਜੀ ਗਾਣੇ ਜਿਹੜੇ ਕਾਲਜ ਦੇ ਉੱਪਰ ਬਣਦੇ ਉਸ ਗਾਣੇ ਤੋਂ ਸਟਾਰਟ ਹੋਏ ਹਰ ਗਾਣਾ ਕਾਲਜ ਦਾ ਫਿਰ ਸ਼ੁਰੂ ਹੋ ਗਿਆ ਫਿਰ ਹਰ ਗਾਣਾ ਮਿਸ ਪੂਜਾ ਦਾ ਸ਼ੁਰੂ ਹੋ ਗਿਆ ਹਰ ਗਾਣੇ 'ਚ ਸਫਾਰੀ 'ਤੇ ਸ਼ੁਰੂ ਹੋ ਗਏ ਉਹ 'ਚ ਸਫਾਰੀ ਦਾ ਵੀ ਜ਼ਿਕਰ ਆ ਘੁੰਮਣ ਰੱਖੀ ਆ ਸਫਾਰੀ ਘੁੰਮਣ ਘੁਮਾਉਣ ਨੂੰ ਫਿਰ ਨੀਲਾ ਫੋਰਡ ਰੱਖਿਆ ਫਿਰ ਫੋਰਡ ਦੇ ਉੱਪਰ ਕਿੰਨੇ ਗਾਣੇ ਆਏ ਠੀਕ ਹੈ ਫਿਰ ਤੇਰੇ ਪਿੱਛੇ ਚੰਡੀਗੜ੍ਹ ਲੈ ਹੈ ਨਾ ਚੰਡੀਗੜ੍ਹ ਦੇ ਕਿੰਨੇ ਗਾਣੇ ਉਸ ਗਾਣੇ ਵਿੱਚ ਕਿੰਨੇ ਇੱਦਾਂ ਦੇ ਸ਼ਬਦ ਸੀਗੇ ਉਹਦੇ ਅਲੱਗ ਅਲੱਗ ਸ਼ਬਦ ਉਹਦੇ ਕਿੰਨੇ ਗਾਣੇ ਬਣੇ ਉਸਨੇ ਕਈ ਸਟਾਰ ਬਣਾਏ ਕਿਵੇਂ ਪ੍ਰੀਤ ਬਰਾੜ ਹੋ ਗਿਆ ਹੈਪੀ ਔਲਖ ਨੂੰ ਵੀ ਪਹਿਚਾਣ ਦਵਾਈ ਸੋਨੂੰ ਦਵਾਈ ਹੈ ਨਾ ਮਿਸ ਪੂਜਾ ਨੂੰ ਵੀ ਉਹਨੇ ਲਾਈਏ ਤੇ ਖੜਾ ਕਰਿਆ ਤੇ ਉਸ ਤੋਂ ਬਾਅਦ ਨਾ ਵੀ ਕਿੰਨੇ ਕੁ ਗਾਣੇ ਕਰਤੇ ਵੀ ਪੰਜਾਬੀ ਅਗਰ ਗੱਲ ਕਰੀਏ ਉਸ ਤੋਂ ਭਾਜੀ ਮੈਂ ਹੁਣੇ ਸੱਚ ਦੱਸਾਂ ਮੇਰਾ ਹੁਣ ਮੈਂ 302 ਗਾਣਾ 302 ਗਾਣਾ ਹੁਣੇ 79 ਗਿੱਲ ਭਾਜੀ ਦਾ ਮੈਂ ਸ਼ੂਟ ਕੀਤਾ ਅੱਛਾ ਹੁਣ ਵੀ ਪੰਜਾਬੀ ਕਰਿਆ ਗਿਆ ਹੁਣੇ ਇੱਕ ਥੋੜੇ ਦਿਨ ਮਹੀਨਾ ਹੀ ਨਹੀਂ ਹੋਇਆ ਹਲੇ ਤੇ ਮੈਂ ਤੁਸੀਂ ਤਾਂ ਅੱਜ ਕੱਲ੍ਹ ਵੈਸੇ ਕਰਦੇ ਨਹੀਂ ਮੈਂ ਸੁਣਿਆ ਸੀ ਕਹਿੰਦਾ ਵੀ ਜਾਣੀ ਕਿ ਤੁਸੀਂ ਹਿੰਦੀ ਭਾਜੀ ਮੈਂ ਹਿੰਦੀ ਸੀਰੀਅਲ ਜਿੱਦਾਂ ਹੁਣ ਕਰਦਾ ਤੇ ਉਹ 'ਚ ਕੀ ਹੁੰਦਾ ਕਿ ਮੇਰਾ ਬਹੁਤ ਮਨ ਹੁੰਦਾ ਮੈਂ ਪੰਜਾਬੀ ਗਾਣੇ ਕਰਾਂ ਮੈਨੂੰ ਆਉਂਦੇ ਵੀ ਆ ਅਤੇ ਕਾਰਨ ਕਈ ਵਾਰੀ ਪਹਿਲਾ ਕਾਰਨ ਤਾਂ ਇਹੀ ਹੋ ਜਾਂਦਾ ਜਦੋਂ ਮੈਨੂੰ ਆਉਂਦੇ ਆ ਤਾਂ ਮੈਂ ਉਦੋਂ ਉੱਧਰ ਬਿਜ਼ੀ ਹੁੰਦਾ ਸੀਰੀਅਲ ਦਾ ਸਿਸਟਮ ਅਲੱਗ ਆ ਭਾਜੀ ਉਹ 'ਚ ਜਦੋਂ ਆਪਾਂ ਕਰਦੇ ਹਾਂ ਨਾ ਕੰਟਰੈਕਟ ਸਾਈਨ ਹੁੰਦਾ ਆ ਅਤੇ ਉਹ ਕੰਟਰੈਕਟ ਤੋਂ ਬਾਹਰ ਆਪਾਂ ਕੋਈ ਮਤਲਬ ਛੁੱਟੀ ਨਹੀਂ ਸਾਨੂੰ ਮਿਲ ਸਕਦੀ ਕਿ ਮਤਲਬ ਕੋਈ ਆਪ ਕਿਉਂਕਿ ਅੱਜ ਸ਼ੂਟ ਕੀਤਾ ਕੱਲ੍ਹ ਟੈਲੀਕਾਸਟ ਹੋਣਾ ਹੀ ਹੋਣਾ ਆ ਨਹੀਂ ਹੁੰਦਾ ਤਾਂ ਚੈਨਲ ਦਾ ਕਰੋੜਾਂ ਦਾ ਲੌਸ ਆ ਅਤੇ ਉਸ ਚੱਕਰ 'ਚ ਕੀ ਆ ਕਿ ਆਪਾਂ ਫਿਰ ਮੈਨੂੰ ਮਨਾ ਕਰਨਾ ਪੈਂਦਾ ਜੇ ਫਿਰ ਜੇ ਕੋਈ ਆਉਂਦੀ ਆ ਜੇ ਕੋਈ ਕਈ ਵਾਰੀ ਵਧੀਆ ਮੈਨੂੰ ਚੋਇਸ ਥੋੜ੍ਹਾ ਚੂਜ਼ੀ ਵੀ ਹਾਂ ਅਗਰ ਆਡੀਓ ਵਧੀਆ ਹੋਵੇ ਤਾਂ ਫਿਰ ਆਪਾਂ ਮੈਂ ਕਰਦੇ ਹਾਂ ਇਹ ਮੈਂ ਪਹਿਲਾਂ ਵੀ ਦੇਖਿਆ ਤੁਹਾਨੂੰ ਇੰਡਸਟਰੀ ਦੇ ਵਿੱਚ ਵੀ ਦੇਖਿਆ ਵੀ ਤੁਸੀਂ ਗਾਣੇ ਮਤਲਬ ਚੁਣ ਕੇ ਕਰੇ ਨੇ ਚੁਣ ਕੇ ਹੁਣ ਇੱਦਾਂ ਤਾਂ ਮੈਂ ਤਾਂ ਉਸ ਟਾਈਮ ਵੀ ਘੱਟੋ ਘੱਟ ਮਹੀਨੇ 'ਚ ਵੀ 8 ਤੋਂ 10 ਗਾਣੇ ਕਰਦਾ ਹੁੰਦਾ ਸੀ ਮੈਂ ਪਰ ਉਹ ਵੀ ਸੋਚ ਸਮਝ ਕੇ ਚੂਜ਼ੀ ਕਰਕੇ ਹਾਂ ਅਗਰ ਜੇ ਕੁਛ ਬਿਲਕੁਲ ਦੂਜਾ ਕੋਈ ਗਾਣਾ ਕੀਤਾ ਆ ਹੈ ਨਾ ਜੇ ਆਪਾਂ ਪੰਜਾਬੀ ਭਾਸ਼ਾ 'ਚ ਜਾਂ ਰੱਦੀ ਕਹਿ ਦਈਏ ਹੈ ਨਾ ਉਹ ਸਿਰਫ ਤਾਂ ਕਾਰਨ ਇੱਕ ਹੁੰਦਾ ਸੀਗਾ ਕਿ ਯਾਰ ਜਾਂ ਤਾਂ ਤੁਸੀਂ ਪੈਸੇ ਜ਼ਿਆਦਾ ਮਿਲ ਰਹੇ ਹੁੰਦੇ ਸੀ ਜਾਂ ਫਿਰ ਰਿਲੇਸ਼ਨ ਹੁੰਦੇ ਸੀਗੇ ਡਾਇਰੈਕਟਰ ਸਾਹਿਬ ਨਾਲ ਜਾਂ ਪ੍ਰੋਡਿਊਸਰ ਸਾਹਿਬ ਨਾਲ ਕਿ ਚੱਲ ਯਾਰ ਕਰ ਲਓ ਨਹੀਂ ਤਾਂ ਫਿਰ ਮੈਂ 8 ਤੋਂ 10
या 6 to 7 मतलब इन्ने की रेंज होंगी सी। हूँ मैंने लगता अज की जी डेट है मैंने लगता इन्ना तो कोई मेरे खाल मैं नहीं लगता ना डायरेक्टर महीने कुछ 8 to 10 गाने करते होने एक डायरेक्टर ना मॉडल कोई करता होना। पहली गल तो मॉडल होंगे नहीं गाने तो सिंगर होंगे तो जिन्हें आप मैंने लगता अच्छ आप गाने कर ले 302 मैंने नहीं लगता शायद होना कोई फर्क पाँगा होगा क्योंकि हर बंद ने हूँ आप होर भी इंडस्ट्री के किन्ने होर भी फेमस चेहरे से उन्होंने मेरे तो भी खैर वध भी किए हुए तो मतलब 302 मेरे ख्याल अज्ज दी डेट दे विच नहीं हो सकता। तो एक नवी मैं देखी जो खुद गल नोट करी है ना तुसीं ने इंडस्ट्री दे विच बहुत कम करिया एक तो तुसीं ने यारी दोस्ती बहुत घट बनाई इंडस्ट्री दे विच है ना कम तो कम मतलब रखिया है ना अपना कि इहदे पिछे सोच की सी वी यार फालतू नहीं किसी नाल गल करनी अपने कम तो कम मतलब। देखो भाजी यारी दोस्ती एक यारी दोस्ती वह होंदी है कि यारी दोस्ती यार वह होण है ना जिहड़े खड़न वाले होण नाल तुरन वाले होण और यार दोस्त वो होंगे जे जड़ा ना वड़न वाले होना है ना ते मेरे हमेशा लिमिटेड रहे या यार दोस्त ते जिन्हें च मतलब अगर मैं नाम खैर शायद लेना नहीं होगा सही ते पर मेरे अगर लिमिटेड रहे हैं ना भाजी तो मैंने लगता कि शायद अज मैं थोड़ा जिथे भी अज हैगा हाँ तो शायद मेरे वो लिमिटेशन करके ही हाँ क्योंकि ज़्यादा यार भी क्योंकि यार ज़्यादा यार नहीं होंगे है ना यार एक ही होंगे वैसे तो असल अगर दिल का हो ना जो थोड़ा नाम आता कई बार ना मक्खियां बहुत लग जाए थोड़े ना कदों थोड़ा नाम हो जाता फिर हरेक ही कहता हाँ मैं मेरा ना भी दोस्त है जो मेरा हुआ है ना। देखो भाई उदों तो इदा तो मेरी बड़े इदा के मेरे जो मैं इस इंडस्ट्री आना चाहता सर और नहीं आ पा रहा स्ट्रगल बहुत सगा तो उदो ताने मेने मारन मतलब गल्ला टांचा करने वाले बहुत होंगे सके यार तेन कभी टीवी का देखा नहीं इतने गलिया ही तुरै फिर इतने तेन देखी कहते अच वो भी कहें कि यार हूँ तेन टीवी ही देखी हूँ तो इतना देख दिखता नहीं है ना तो उन्होंने भी एक देखो जी उ हूँ अच्छ किन्ने इदा के मेरे स्कूल टाइम के भी यार दोस्त आ जोड़े मतलब जिन्होंने खैर मैं कुछ इदा भी है जिन्होंने मैनू पता ही नहीं है वह भी अच्छ कहें कि यार साढ़े शहर का वा साना पढ़िया आ सर तो इदा सर तो मुरुंडा लेके खाता सगा बड़ा सताया लोगों ने कि मतलब मेरे नाम तो फेक आईडियां बहुत लोगों ने बनाई अज भी आ अज भी लोग मेरा मिसयूज करते नाम का कुछ नंबर आप ही करते मिस फोन फोन करते कि मैं नवी भंगू बोलता हाँ है ना फोन करते लोगों पैसे लुटते लोगों को अकाउंट नंबर पाते मैं तो कहना यार जी जनता भी है जेड़े यार जेड़े फैन आ बेचारे अगर फैन आ ठीक है वो सॉफ्ट हार्ट होंगे आ पर उन्हें थोड़ा समझदार होना समझदारी तो काम लेना चाहिए जन के सोडे नाम तो फोन करते हैं भी मैं नवी पंगू बोल रहा हाँ जी मैं वो मैसेज करते मैं आज मेरे तो प्रूफ पे आ अच्छा मेरे तो प्रूफ पे वह मैं जल्दी वह एक्शन भी लैन वाला अच्छा तो और नंबर एक बड़ा नंबर घूमता है वह पिछे 6-3 पैंता है अच्छा जी उन्होंने पता जो सुनता होगा उन्होंने पता होना कि वह नंबर आ वो हर बंदे पिछले 6-7 साल तो कुड़ियाँ की मुंडे मुंडिया को उन्होंने मिसयूज गंदियाँ गलत फलत गल्लां उसे नंबर तो सेम नंबर तो मैं पहला चाहता नहीं लिया कि चल यार कोई गल नहीं है ना बट हुण जदों कहिंदे हुंदे ना पानी जदों सिर तों लंघ फिर थोड़ा जिहा है ना करना पैंदा हुण कुछ गल्लां इदां दी मैं हुण इदां नहीं कह सकदा पर बड़ियां इदां दी इह वी नवी इक बहुत बड़ा क्राइम आ इह जानी कि ना साइबर दे इह जदों हुण होणा ना साडे सामने उह जो सब सारे मीडिया दे सामने आऊगी उह चीज जदों इह जिहड़ा इह जिहड़े भी कर रहे आ और मैनूं पता है कौन आ अच्छा पता तुहानूं बिल्कुल मैं उह फिर इदां हुण उहनूं हुण मौका नहीं देणा मैं ठीक है जी तो बाकी रही गल लत्तां खिंचण वाली गल लत्तां भाजी जिदा मैं तुहानूं पहलां वी दस्सिया उस टाइम अगर सोशल मीडिया हुंदा ना तो शायद बहुत सारिया चीज़ां जिहड़ियां उदों दब्बियां रह गईयां अच्छा उदों भी एवें पंगे हुंदे सी किवें अजकल इंडस्ट्री दे विच पंगे हुंदे ने हुंदे सी उदों भाजी उदों भी उदों मैं कहिंदा ज़्यादा हुंदे सीगे अच्छा साढ़े टाइम तो उदो होंगे निक्कियां निक्कियां गल्लां तो किसी ने ईगो हर्ट हो जानी गल आपां नॉर्मली किसी नूं कहनी इह तां किसी मेरी होई है किसी पार्टी सीगे कुछ इदी परफॉर्मेंस जी रखी कि अपना अपना कहना किसी नूं गिफ्ट करना बर्थडे गिफ्ट करना है तो अपनी परफॉर्मेंस के नाल बर्थडे गिफ्ट करो अच्छा तो हर बंदे ने अपने ज कुछ नामी चेहरे से उन्होंने एक मैं भी सगा तो अभी परफॉर्मेंस की मैं अपने वालों लाइफ के पहली बार परफॉर्मेंस वो दिती सी हिंदी भी मैंने आँदी नहीं होंगी सी उदों तो मैं इदी बस करती पर लोगों ने ताड़ियाँ मारिया बड़ा वधिया लग्या तो किसी हर्ट भी हो गया गल्लां बातां उस तो बाद जी रातों रात ही टाइम पै गया ਤੁਸੀਂ ਇੱਥੇ ਆ ਜਾਓ ਜੀ ਖਰੜ ਵਾਲੇ ਪੁਲ 'ਤੇ ਉੱਧਰੋਂ ਜੀ ਇੱਧਰੋਂ ਹੁਣ ਹਾਲਾਂਕਿ ਮੈਂ ਤਾਂ ਬੜਾ ਰੋਕਿਆ ਯਾਰ ਨਹੀਂ ਯਾਰ ਆਹ ਕੰਮ ਚੀਜ਼ਾਂ ਨਹੀਂ ਸਹੀ ਮਤਲਬ ਉਹ ਅਗਰ ਉਹ ਅੱਜ ਦੇ ਟਾਈਮ 'ਤੇ ਹੋਈ ਹੁੰਦੀ ਨਾ ਭਾਈ ਉਹ ਅੱਜ ਉਹਦੀ ਹਾਈਪ ਮਿਲੀ ਹੋਣੀ ਸੀ ਉਸ ਚੀਜ਼ ਨੂੰ ਅਤੇ ਪੂਰੇ ਸਭ ਫੇਮਸ ਹੋਏ ਹੋਣੇ ਸੀ ਪਰ ਉਸ ਟਾਈਮ ਅਲੱਗ ਸੀਗਾ ਉਹ ਗੱਲਾਂ ਉਸ ਟਾਈਮ ਨਾਲ ਕਹਿੰਦੇ ਹੁੰਦੇ ਕਿ ਠੀਕ ਸੀਗੀਆਂ ਉਹ ਆਪਾਂ ਹੈ ਨਾ ਅੱਛਾ ਨਾ ਵੀ ਕਿਵੇਂ ਆਪਾਂ ਗੱਲ ਕਰੀ ਹੈ ਨਾ ਵੀ ਅੱਜ ਕੱਲ੍ਹ ਜੇ ਛੋਟੀ ਜਿਹੀ ਵੀ ਕੋਈ ਗੱਲ ਹੁੰਦੀ ਆ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵੱਡੀ ਬਣ ਜਾਂਦੀ ਆ ਜਿਹੜੀ ਚੀਜ਼ ਦਾ ਫਾਇਦਾ ਹੁੰਦਾ ਉਸ ਦਾ ਨੁਕਸਾਨ ਵੀ ਹੁੰਦਾ ਹੈ ਨਾ ਤੁਸੀਂ ਕਿਵੇਂ ਦੇਖਦੇ ਹੋ ਕਿ ਸੋਸ਼ਲ ਮੀਡੀਆ ਦਾ
ਫਾਇਦਾ ਹੈ ਅੱਜ ਦੇ ਟਾਈਮ 'ਚ ਬਹੁਤ ਜਾਂ ਫਿਰ ਇਹ ਵੀ ਕਿਤੇ ਨਾ ਕਿਤੇ ਨੁਕਸਾਨਦਾਇਕ ਸਾਬਤ ਹੋ ਰਹੀ ਆ? ਦੇਖੋ ਭਾਅ ਜੀ, ਫਾਇਦਾ ਵੀ ਆ, ਜਿਹੜੀ ਹਰ ਚੀਜ਼ ਦਾ ਫਾਇਦਾ ਲੋਸ ਵੀ ਆ, ਯੂਜ਼ ਕਰਨ ਦੇ ਉੱਪਰ ਆ ਤੁਸੀਂ ਕਿੱਦਾਂ ਕਰਦੇ ਆ। ਹੁਣ ਮੈਂ ਦੇਖਿਆ ਆ ਸੁਸ਼ਾਂਤ ਸਿੰਘ ਰਾਜਪੂਤ ਦੀ ਜੋ ਡੈਥ ਹੋਈ ਆ, ਉਸ ਤੋਂ ਬਾਅਦ ਕਿੰਨਿਆਂ ਨੇ ਆਪਣੇ ਹੀ ਉਹ ਵਿਊ ਬਟੋਰਨ ਲਈ ਆਪਣੇ ਚੈਨਲ ਦੇ ਜਾਂ ਫਿਰ ਕੁਛ ਹੋਰ ਇੱਦਾਂ ਉਹ ਹੈ ਨਾ ਕਰਨ ਲਈ। ਮੇਰੀ ਜੀ ਉਹਨਾਂ ਗੱਲ ਹੁੰਦੀ ਆ ਜੀ, ਮੇਰੀ ਸੁਸ਼ਾਂਤ ਸਿੰਘ ਰਾਜਪੂਤ ਨਾਲ ਰਾਤੀ ਸੁਪਨੇ 'ਚ ਗੱਲ ਹੋਈ, ਮੇਰੀ ਰਾਤੀ ਉਹਨਾਂ ਗੱਲ ਹੋਈ, ਅਤੇ ਹੁਣ ਜਿਹਨੇ ਉਹਨੇ ਤਾਂ ਹੁਣ ਆਉਣਾ ਨਹੀਂ, ਪਰ ਉਹਦੇ ਨਾਮ ਨੂੰ ਯਾਰ ਤੁਸੀਂ ਸ਼ਰਧਾਂਜਲੀ ਦੇਣ ਦੀ ਬਜਾਏ ਤੁਸੀਂ ਉਸ ਚੀਜ਼ ਨੂੰ ਤੁਸੀਂ ਉਹ ਮਿਸਯੂਜ਼ ਕਰ ਰਹੇ ਹੋ, ਹੈ ਨਾ, ਅਤੇ ਉਹ ਇੱਕ ਮੈਨੂੰ ਲੱਗਦਾ ਗਲਤ ਚੀਜ਼ ਹੈ। ਅੱਛਾ ਨਾ ਵੀ ਹੁਣ ਵੱਧਦੇ ਹਾਂ ਆਪਾਂ ਤੁਹਾਡਾ ਕਿਵੇਂ ਬੋਂਬੇ ਵੱਲ, ਹੈ ਨਾ, ਪੰਜਾਬ ਦੇ ਵਿੱਚ ਬਹੁਤ ਵੱਡਾ ਨਾਮ ਬਣਾਇਆ, ਹੈ ਨਾ, ਤੁਸੀਂ ਮੇਰੇ ਖਿਆਲ 'ਚ 11 'ਚ ਗਏ ਹੋ ਬੋਂਬੇ? ਮੈਂ ਭਾਅ ਜੀ 11 'ਚ ਮੈਂ ਸਾਈਨ ਕਰ ਲਿਆ ਸੀਗਾ। ਅੱਛਾ ਸ਼ੋ, ਅੱਛਾ ਸੀਰੀਅਲ ਤਾਂ ਮੇਰੀ 12 'ਚ ਸਟਾਰਟ ਹੋਈ ਸੀਗੀ। 12 'ਚ ਹੈ ਨਾ, ਉਸ ਟਾਈਮ ਦੇ 'ਚ ਮੈਂ ਮੇਰੇ ਖਿਆਲ ਨਾਲ ਤੁਹਾਡੇ 10-10, 12-12 ਗਾਣੇ ਇਕੱਠੇ ਟੀ ਵੀ 'ਤੇ ਚੱਲਦੇ ਹੁੰਦੇ ਸੀ, ਹੈ ਨਾ, ਉਰੇ ਪੰਜਾਬ 'ਚ। ਉਸ ਟਾਈਮ ਤਾਂ ਭਾਅ ਜੀ ਮੇਰੇ ਤੁਸੀਂ ਲਾ ਲਓ ਸਭ ਤੋਂ ਸਰਪ੍ਰਾਈਜ਼ਿੰਗ ਵਾਲੀ ਗੱਲ ਇਹ ਆ ਕਿ ਮੈਂ ਪੰਜਾਬ 'ਚ ਕਿਸੇ ਨੂੰ ਨਹੀਂ ਦੱਸਿਆ ਸੀ ਮੇਰਾ ਬੋਂਬੇ ਵਾਲਾ ਕੰਮ ਹੋ ਗਿਆ ਵਾ, ਅਤੇ ਈਵਨ ਮੇਰੇ ਘਰ ਦੇ ਵਿੱਚ ਵੀ ਮੇਰੇ ਸਿਰਫ ਮੰਮੀ ਨੂੰ ਪਤਾ ਸੀ, ਮੇਰੇ ਭਰਾ ਨੂੰ ਪਤਾ ਸੀ, ਨਾ ਮੇਰੇ ਡੈਡੀ ਨੂੰ ਪਤਾ, ਨਾ ਦਾਦੀ ਨੂੰ, ਨਾ ਭੈਣ ਨੂੰ, ਕਿਸੇ ਨੂੰ ਨਹੀਂ। ਮੈਂ ਥੋੜ੍ਹਾ ਮੈਨੂੰ ਇਹ ਸੀਗਾ ਯਾਰ ਕੰਮ ਪੱਕੇ ਪੈਰੀ ਹੋ ਜਾਵੇ ਨਾ ਫਿਰ ਉਸ ਹਿਸਾਬ ਨਾਲ। ਅਤੇ ਫਿਰ ਜਦੋਂ ਆਇਆ ਮੇਰਾ ਪ੍ਰੋਮੋ ਸਟਾਰਟ ਹੋਇਆ, ਹੋਰਡਿੰਗ ਵਗੈਰਾ ਲੱਗੇ ਸਾਰੇ ਪਾਸੇ, ਅਤੇ ਇੱਧਰੋਂ ਟੀ ਵੀ 'ਚ ਚੱਲਣ ਡੇ ਹੁੰਦੇ ਸੀ ਗਾਣੇ ਪੰਜਾਬੀ, ਉੱਧਰੋਂ ਸੀਰੀਅਲ ਚੱਲਣ ਡੇ ਸੀ, ਅਤੇ ਲੋਕ ਕਨਫਿਊਜ਼ ਯਾਰ ਕਿ ਇੱਧਰ ਆ ਕਿ ਉੱਧਰ ਆ, ਪੰਜਾਬ 'ਚ ਕਿ ਬੋਂਬੇ 'ਚ ਆ, ਯਾਰ ਕੀ ਚੱਕਰ ਕੀ ਹੈ, ਕਿਸੇ ਨੇ ਦੱਸਿਆ ਨਹੀਂ ਹੈ ਕਿੱਦਾਂ। ਉਹ ਇੱਕ ਸਭ ਤੋਂ ਵੱਡਾ ਸਸਪੈਂਸ ਐਂਡ ਸਰਪ੍ਰਾਈਜ਼ ਸੀਗਾ। ਅਤੇ ਨਾ ਵੀ ਉਸ ਟਾਈਮ ਦੇ ਵਿੱਚ ਇੰਡਸਟਰੀ ਦੇ ਵਿੱਚ ਮੇਰੇ ਖਿਆਲ 'ਚ ਫਿਲਮਾਂ ਦਾ ਕੰਮ ਘੱਟ ਸੀ ਉਰੇ ਆਪਣੇ, ਹੈ ਨਾ? ਉਦੋਂ ਭਾਅ ਜੀ ਨਵਾਂ ਸਟਾਰਟ ਹੋਇਆ ਸੀਗਾ, ਸਟਾਰਟ ਹੋਇਆ ਸੀਗਾ ਭਾਅ ਜੀ ਉਦੋਂ, ਅਤੇ ਉਦੋਂ ਫਿਰ ਆਪਾਂ ਇੱਧਰ ਚਲ ਗਏ। ਹਾਲਾਂਕਿ ਮੈਂ ਰਨਿੰਗ ਕੰਮ ਛੱਡ ਕੇ ਗਿਆ ਹਾਂ ਇੱਥੇ ਪੰਜਾਬੀ ਜਿਹੜੇ, ਉਦੋਂ ਖੁਦ ਕਾਲ ਆਈ ਜਾਂ ਤੁਸੀਂ ਨੇ ਆਪ ਟਰਾਈ ਕਰੇ ਸੀ ਉੱਧਰ? ਨਹੀਂ ਮੈਨੂੰ ਭਾਅ ਜੀ ਖੁਦ ਆਇਆ, ਸਭ ਤੋਂ ਵੱਡਾ ਸਬੱਬ ਇਹ ਬਣਿਆ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਬੋਂਬੇ ਦੇ ਪੈਰ ਘਸ ਜਾਂਦੇ ਨੇ ਪਹੁੰਚਣ ਤੱਕ। ਭਾਅ ਜੀ ਮੈਂ ਅੱਜ ਵੀ ਜਦੋਂ ਬੋਂਬੇ ਦੇਖਦਾ ਵਿਚਾਰੇ, ਮੈਂ ਸੋਚਦਾ ਕਿ ਯਾਰ ਆਹ ਬੰਦਾ ਇੰਨੇ ਸਾਲਾਂ ਤੋਂ ਇੱਥੇ ਆ ਅਤੇ ਹਲੇ ਤੱਕ ਕੁਛ ਹੋਇਆ ਨਹੀਂ। ਨਹੀਂ ਇਹ ਤਾਂ ਚਲੋ ਭਾਅ ਜੀ ਮੈਂ ਤੁਹਾਨੂੰ ਦੱਸਾਂ, ਇਹ ਇੱਕ ਸਬੱਬ ਇੱਦਾਂ ਦਾ ਬਣਿਆ ਕਿ ਕਾਲ ਆਈ, ਇੱਕ ਮੇਰਾ ਖਾਣਾ ਆਪਣਾ ਗਾਣਾ ਚੱਲਿਆ ਸੀਗਾ ਖੰਜਰ, ਮਾਸ਼ਾਲੀ ਸਿੰਗਰ ਸੀਗੇ, ਹੈ ਨਾ, ਡਾਇਰੈਕਟਰ ਰਿੰਪੀ ਪ੍ਰਿੰਸ ਸੀਗੇ, ਅਤੇ ਉਹ ਵੀ ਗਾਣੇ ਦੀ ਇੱਕ ਸਟੋਰੀ ਆ ਕਿ ਮੈਂ ਉਹ ਕਰਨਾ ਨਹੀਂ ਚਾਹੁੰਦਾ ਸੀ ਪਹਿਲਾਂ, ਨੈਗੇਟਿਵ ਕਰੈਕਟਰ ਸੀਗਾ, ਮੈਂ ਕੀਤਾ ਨਹੀਂ ਸੀਗਾ ਦੀ, ਅਤੇ ਮੈਨੂੰ ਸੀਗਾ ਯਾਰ ਮੈਂ ਨਹੀਂ ਕਰਨਾ, ਮੈਂ ਕਾਹਲੀ ਕਰਾਂ। ਮੇਰੇ ਭਰਾ ਨੇ ਕਿਹਾ, ਪਲਿੰਦਰ ਪੰਗੂ ਨੇ, ਕਿ ਨਹੀਂ ਯਾਰ ਤੁਹਾਨੂੰ ਐਕਸਪੈਰੀਮੈਂਟ ਆ, ਤੁਹਾਨੂੰ ਕਰਨਾ ਚਾਹੀਦਾ ਆ, ਫੇਕ ਗਿਆ ਤੂੰ 250 ਗਾਣੇ ਐਜ਼ ਏ ਹੀਰੋ ਕੀਤੇ, ਐਜ਼ ਏ ਆਹ ਕਰਕੇ ਦੇਖ ਲਾ ਯਾਰ, ਉਹ ਵੀ ਤਾਂ ਐਕਟਰ ਹੁੰਦਾ। ਮੈਂ ਚਲੋ ਕਰ ਲੈਂਦੇ, ਉੱਪਰਲੀ ਮਨੋਂ ਮੈਂ ਕਰ ਵੀ ਲਿਆ, ਮੈਂ ਬਿਨਾਂ ਸੁਣੇ ਗਾਣਾ ਕਰ ਲਿਆ। ਉਹ ਜਦੋਂ ਉਸ ਵਾਰ ਚੱਲਿਆ, ਹਿੱਟ ਹੋਇਆ, ਫਿਰ ਮੇਰੀ ਸੋਚ ਬਦਲੀ ਉਸ ਗਾਣੇ ਨੇ। ਅੱਛਾ, ਕਿ ਯਾਰ ਵਿਲਨ ਹੀਰੋ ਕੁਛ ਨਹੀਂ ਹੁੰਦਾ, ਐਕਟਰ ਐਕਟਰ ਹੁੰਦਾ ਆ, ਕਰਨ ਵਾਲਾ ਐਕਟਰ ਹੀ ਹੁੰਦਾ ਨਾ, ਅਤੇ ਉਹ ਸੋਚੋ ਇੰਨਾ ਉਹ ਭਾਰੀ ਪਿਆ, ਉਹ ਉਸ ਗਾਣੇ ਨੇ ਮੈਨੂੰ ਇੰਨਾ ਕ੍ਰੈਡਿਟ ਦਿੱਤਾ, ਉਸ ਗਾਣੇ ਨੂੰ ਦੇਖ ਕੇ ਮੈਨੂੰ ਕਾਲ ਆਇਆ ਸੀ ਬੋਂਬੇ ਤੋਂ। ਅੱਛਾ, ਬੋਂਬੇ ਪਹੁੰਚਾਉਣ ਵਾਲਾ ਉਹ ਗਾਣਾ? ਉਹ ਗਾਣਾ ਆ ਜੀ, ਮੈਨੂੰ ਖੰਜਰ ਨੇ ਮੈਨੂੰ ਬੋਂਬੇ ਪਹੁੰਚਾਇਆ, ਔਰ ਖੰਜਰ ਗਾਣੇ ਨੇ ਮੈਨੂੰ ਬਾਅਦ 50 ਗਾਣੇ ਹੋਰ ਵੀ ਕਰਾਏ। ਕਿਆ ਬਾਤ ਹੈ, ਕਿੰਨਾ ਨੇ ਕਰਿਆ ਸੀ ਗਾਣੇ? ਹਾਂਜੀ, ਡਾਇਰੈਕਟਰ ਕੌਣ? ਇਹ ਡਾਇਰੈਕਟਰ ਸੀਗੇ ਰਿੰਪੀ ਪ੍ਰਿੰਸ। ਰਿੰਪੀ ਪ੍ਰਿੰਸ ਪੰਜਾਬ ਵੱਡਾ ਨਾਮ, ਬਹੁਤ ਵੱਡਾ ਨਾਮ ਆ, ਅਤੇ ਬਹੁਤ ਉਹਨਾਂ ਨਾਲ ਮੈਂ ਹੋਰ ਵੀ ਮਾਸਟਰ ਸਲੀਮ ਦਾ, ਫਿਰ ਗੀਤਾ ਜੈਲਦਾਰ ਦਾ, ਸੁਰਜੀਤ ਭੁੱਲਰ ਦਾ, ਹੋਰ ਵੀ ਉਹਨਾਂ ਨਾਲ ਮੈਂ ਕੰਮ ਕੀਤਾ। ਅਤੇ ਇਹਨਾਂ ਵੀ ਕਿਵੇਂ ਹੁਣ ਇਹ ਚਰਚਾ ਚੱਲ ਰਹੀ ਹੈ ਨਾ ਤੁਹਾਡੇ ਬੋਂਬੇ ਦੀ, ਕਿ ਪਰਿਵਾਰਵਾਦ ਬਹੁਤ ਆ, ਇੰਡਸਟਰੀ ਤੋਂ ਕੋਈ ਬਾਹਰ ਦਾ ਬੰਦਾ ਆਉਂਦਾ ਤਾਂ ਐਕਸੈਪਟ ਨਹੀਂ ਕਰਦੇ, ਕਿੰਨੀ ਕੁ ਸੱਚਾਈ ਹੈ ਗੱਲ ਦੇ ਵਿੱਚ, ਕਿਵੇਂ ਸੁਸ਼ਾਂਤ ਵਾਲਾ ਮੁੱਦਾ ਹੋਇਆ ਪਿੱਛੇ ਜੇ, ਹੈ ਨਾ? ਦੇਖੋ ਭਾਈ, ਐਕਸੈਪਟ ਉੱਥੇ ਇਹ ਵੀ ਸੱਚ ਆ, ਖਾਸ ਕਰ ਫਿਲਮਸ ਦੇ ਵਿੱਚ। ਮੈਂ ਮੂਵੀ, ਮੈਂ ਸੀਰੀਅਲ ਦਾ ਇੱਕ ਅਲੱਗ ਹੈਗਾ ਆ, ਮੂਵੀਜ਼ ਦੇ ਵਿੱਚ ਸਟਾਰ ਕਿਡਸ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਆ, ਜਿਹੜੇ ਕੋਈ ਡਾਇਰੈਕਟਰ ਦਾ ਮੁੰਡਾ ਜਾਂ ਪ੍ਰੋਡਿਊਸਰ ਦਾ ਵਾ ਜਾਂ ਐਕਟਰ ਦਾ ਹੀ ਆ, ਉਹਨਾਂ ਨੂੰ ਜ਼ਿਆਦਾ, ਅਤੇ ਜਿਹੜੇ ਦੂਜਿਆਂ ਨੂੰ ਵਿਚਾਰਿਆਂ ਨੂੰ ਸਟਰਗਲ ਜ਼ਿਆਦਾ ਆ, ਪ੍ਰਾਪਰ ਬਹੁਤ ਹੈ, ਪੇਲਣੇ ਪੈਂਦੇ ਜਿਹੜੇ, ਕਿ ਹਾਂ ਵੀ ਆਡੀਸ਼ਨਸ ਆ, ਕੰਮ ਕਈ ਵਾਰੀ ਇੰਨਾ ਵਧੀਆ ਹੋਇਆ ਹੁੰਦਾ ਫਿਰ ਵੀ ਉਸ ਤੋਂ ਬਾਅਦ ਉਹ ਗੱਲ ਨਹੀਂ ਬਣਦੀ। ਮੋਸਟਲੀ ਜਿਹੜੇ ਫਿਲਮਾਂ ਤੁਸੀਂ ਦੇਖਿਓ, ਕਦੀ ਨੋਟ ਕਰਿਓ, ਕਦੀ ਫਿਲਮਾਂ ਜਿਹੜੇ ਜਿਹੜੀ ਜਿਹਨਾਂ ਦੀ ਬੈਕਗਰਾਉਂਡ ਬਿਲਕੁਲ ਇਸ ਲਾਈਨ ਨਾਲ ਹੈ ਨਹੀਂ, ਬਹੁਤ ਘੱਟ ਇੱਦਾਂ ਦੇ ਐਕਟਰ ਆ, ਅਤੇ ਜਿਹਨਾਂ ਦੇ ਹੈਗੇ ਆ ਉਹ ਤੁਹਾਨੂੰ ਪਤਾ ਹੀ, ਅਗਰ ਤੁਸੀਂ ਕਿਸੇ ਦੀ ਵੀ ਗੱਲ ਕਰ ਲਓ, ਅੱਜ ਜਿਹੜੇ ਹੈਗੇ ਆ, ਮੈਂ ਟਾਈਗਰ ਸ਼ਰਾਫ ਦੀ ਗੱਲ ਕਰ ਲਵਾਂ, ਵਰੁਣ ਧਵਨ ਦੀ ਗੱਲ ਕਰ ਲਵਾਂ, ਜਾਂ ਫਿਰ ਮੈਂ ਹੋਰ ਕਈ ਇੱਦਾਂ ਦੇ ਐਕਟਰ ਆ, ਉਹ ਅੱਜ ਉਹਨਾਂ ਦੇ ਪਿੱਛੇ ਉਹਨਾਂ ਦਾ ਡਾਇਰੈਕਟਰ ਹੈ ਜਾਂ ਉਹਨਾਂ ਦਾ ਪਿਓ ਹੈ ਜਾਂ ਕੁਛ ਵੀ ਆ, ਤਾਂ ਇਹ ਕਿਤੇ ਨਾ ਕਿਤੇ ਸੱਚਾਈ ਵੀ ਆ, ਹੈ ਨਾ। ਅਤੇ ਜਿਹੜੇ ਚੱਲਣ ਵਾਲੇ ਚੱਲ ਗਏ, ਜਿੱਦਾਂ ਸ਼ਾਹਰੁਖ ਖਾਨ ਸੀਗਾ, ਹੈ ਨਾ, ਟੈਲੈਂਟ, ਅਗਰ ਤੁਹਾਨੂੰ ਮੈਂ ਪਹਿਲਾਂ ਵੀ ਜਿੱਦਾਂ ਗੱਲ ਕੀਤੀ, ਅਗਰ ਟੈਲੈਂਟ ਹੈ, ਜਨੂੰਨ ਹੈ, ਟੈਲੈਂਟ ਦੇ ਨਾਲ ਜਨੂੰਨ ਹੈ ਕਿ ਮੈਂ ਕਰਨਾ ਹੀ ਕਰਨਾ, ਉਹ ਫਿਰ ਬੰਦਾ ਚਾਹੇ 45 ਸਾਲ ਦੀ ਉਮਰ 'ਚ ਆਵੇ, ਉਹ ਆ ਕੇ ਰਹੂਗਾ, ਉਹ ਚਾਹੇ ਨਵਾਜ਼ੁਦੀਨ ਸਿੱਦੀਕੀ ਵਾਂਗੂ ਹੋਵੇ, ਇਰਫਾਨ ਖਾਨ ਵਾਂਗੂ ਹੋਵੇ, ਜਾਂ ਜੋ ਵੀ ਹੈ, ਨਾ, ਕਲਾ ਹੋਣੀ ਚਾਹੀਦੀ ਆ, ਕਲਾ ਜ਼ਰੂਰੀ ਹੈ। ਅਤੇ ਨਾ ਵੀ ਇੱਕ ਹੋਰ ਚੱਲ ਰਿਹਾ ਮੁੱਦਾ, ਹੈ ਨਾ, ਵੀ ਕਿਹੜੇ ਹੁਣ ਰੀਆ ਦੇ ਉੱਪਰ ਵੀ ਗ੍ਰਿਫਤਾਰ ਹੋਈ ਆ, ਉਹ ਨਸ਼ਾ ਪੱਤੇ ਵਾਲਾ, ਕੋਈ ਬੋਂਬੇ ਹੈ ਇੰਡਸਟਰੀ ਦੇ ਵਿੱਚ ਇੱਦਾਂ ਕੋਈ, ਚੱਲ ਲੈਂਦੇ ਨੇ ਕੋਈ ਸਟਾਰ ਵੀ?
हर जगह सब कुछ ही है, नशा पत्ता है ना। ज्यादा चल रहा चर्चा, कहते भी तकरीबन सारी घेरा पाया है इस चीज ने, नशे ने भी। नशे पत्ते वाले है भाजी, अंदरों अंदर ही खाते सारे करते ही है ना। तो आप स्पैशल तो नहीं कह सकते कि कौन करता कौन नहीं करता है ना, कोई ना कोई कुछ ना कुछ तो करता ही होंगे। नशा पत्ता एक अलग है। हम जो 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 विशा उठन दिया कि यार मर्डर होया या किदा होया, मेरे हिसाब न जो मैं अगर मैं गल करा सुशांत सिंह राजपूत बारे, जिन्ना मैं सुनया कि मेरे बहुत क्लोज इदा के फ्रेंड है जेडे वे बेस्ट फ्रेंड। तुसी मिले कदे उन्होंने? हाँ मैं मिल चुके हैं, मैं इतने वह प्ले देखा सगा। अच्छा। तो थिएटर एक्टर भी है वो बहुत वधिया। तो मैं मतलब जेडे मेरे दोस्त थे वो बेस्ट फ्रेंड आ, जिन्होंने मतलब सब तो वड्डी गल है कि जिन्होंने मैनू कास्ट किया ना वो बेस्ट फ्रेंड से। तो उन्हों का भी यही कहना, और जितने तक मैं वह काम देखा सुशांत सिंह राजपूत का, जिन्ना वो बारे मैं सुनया जिन्ना उन्हें काम किया, वो बंदा आसमान छून वाला बंदा सगा, कोई सुसाइड करने वाला बंदा, कोई फाहा लैके मरने वाला बंदा नहीं लगता भी मर्डर होया भाजी। हाँ हो सकता भाई, क्योंकि वो सुसाइड करने वाले च नहीं है, वो सुसाइड नहीं कर सकता। किहड़े बंदे मेहनत करके पहुंचे होंगे ने, वो कदे वो क्यों सुसाइड करेगा? वो हारने वाले चो है ही नहीं, है ही नहीं। जिहड़े बंदे ने इन्नी मेहनत करके उदों नहीं हारिया इत्थे तक पहुंचा, हुण जदों पूरा पीक ते सगा वो मंजिल ते सगा, तो क्यों यार वो कुदूगा? है ना, बिल्कुल। नवी किमें उरे 300 तो उपर गाना कर लिया है ना तुसी ने इत्थे, ते बॉम्बे दे विच किहड़े किहड़े सीरियल ने किहड़े तुसी ने हुण तक करे? मेरा जी पहला सीगा जिन्ने मैनूं पहला जिहड़ा खंजर गाने ने मैनूं जिथे तक पहुँचाया वो सीगा जी मेरा अमृत मंथन। अमृत मंथन बहुत चल लाइफ होके तो बहुत चलिया सीरियल, बहुत जितों मैनूं अगम जी लोग जानते मेरे नाम तो। फिर उस तो बाद मैं और प्यार हो गया जी टी वी ते कीता सीरियल, सेम कंपनी का सीगा। फिर उस तो बाद आया एकता कपूर जी का मैं सीरियल किया बालाजी टेलीफिल्म्स का, ये दिल सुन रहा है। अच्छा। बिहारी करैक्टर से उस बिहारी बोलता। अच्छा। बिहारी तो इतना डबिंग भी तुसी आप करते थे? सारा कुछ मेरा आप दे। मैं तो उही सोचता कि एक टाइम मैं हिंदी नहीं आती बिहारी तो मैं समझ नहीं आती, मैं वो चो बोली एकता मैं खुद कहते थे कि यार बिहारी बहुत ज़्यादा होया नॉर्मल हिंदी कर। अच्छा कोई नवी वह कोई बिहारी कोई डायलॉग तो सुनाओ थोड़ा भोजपुरी से। हाँ यार लोगों को बड़ा पसंद है, एक बड़ा एक मेरा आपका ही स्टाइल सगा, कड़क है मजा आएगा। वो कहा है कि हम जो भी करते हैं एकदम दिल लगा के करते हैं, समझे कि नहीं समझे फिर से समझाएं, आई बात समझो कि नहीं आए। क्या बात है भाई। तो ये कोई मतलब ट्रेनर थी कोई जा कि भाजी यदा मैं ना जो मैं फोन आया ये कहते कि सोचो अज पूरे 6 साल हो गए, अज कि तरीक है अपना 8 सितंबर मेरी 2014 स्टार्ट हुई सी, तो मैं ना 6 आया फोन कि इदा कल लुक टेस्ट आ, तो बालाजी तो पहली बार फोन आया सर एकता कपूर के प्रोडक्शन हाउस चो, तो मैंने कहें इदा करके बिहारी इदा, तो मैं घबरा गया यार, मैं क्या बिहारी बिहारी किदा बोलूँगा यार हम, मैंने कहा मैं यार मौका हाथ से जान तो देना नहीं है ना। बालाजी तो मैं फोन आया तो मैं किया स्क्रिप्ट जो मैं रात में 11 बजे आई, मैं फटाफट उस स्क्रिप्ट मैं कहा हूँ यदा मैं टच कि एक्सेंट कि लवाना, मैं फटाफट ना रात में डायलॉग तो मैं पढ़ लिया एक बार, मैं कहा हूँ अपना बिहारी टोन कि आना चाहिए, मैं बिल्कुल हाँ मैं मैं उल्ट हो गया, मैं हूँ कि मैं पंजाबी बंदा बिहारी हाँ। मैं रात में निकलिया, रात में मैं 1 बजे निकलिया घरों, ठीक है जी मैं ऑटो वाले फड़े क्योंकि उत्थे 24 घंटे पब्लिक चलती है, ऑटो चलते रिक्शा चलते, मैं ऑटो रिक्शा बैठा, वो बिहारी उत्थे ज़्यादा चलाते हैं यूपी बिहार के, मैं उन्होंने गल्ला बातें की, मैं इनू इदा कि कहते हैं इनू इदा कहते हैं, वो कहता कैसे, मैं क्या जैसे हम बोलते कैसे हो, कह रहा कैसे कैसे हो कैसे हैं कैसे हैं, अच्छा मैं क्या कैसे हो हाँ हैं, मतलब इदा के कुछ मैं शब्द उन्होंने सीखे रातों रात। मैं 3:30 बजे घर वापस बढ़िया, 4 बजे सुता फ्रैश माइंड, मैं 9 बजे उठाया उस समय मैं प्रॉपरली उन्होंने पढ़िया, फिर मैं 11 बजे का टाइम से घरों पहुँचा, 10 बजे घरों निकला, 11 बजे पहुँचिया लुक टेस्ट होया, शाम हले मैं जिम गया अपना काम कर, मैं चलो हूँ रब दे आसरे, मेरा यह एक बार जो काम करता ना फिर रब दे आसरे वह की बनता, हूँ इंटरव्यू भी होंगी उस तो रब दे आसरे यदा की बनना है ना। तो उस तो बाद मैं शाम को जिम से मैं फोन आया कहते एकता मैम ने बुलाया, तो फटाफट ना एक इंटेंस लुक आ वो फिर तुम एक करना पैना, इंटेंस मतलब एकदम बिल्कुल सीरियस रोन धोन वाला एक सीन करना, वो मैं गया फटाफट गणपति डीएस चलन डे ही, तो कहते फटाफट परसों शूटिंग गया फिर वो आप करनी है, तो मैं फटाफट मैं गया लुक टेस्ट होया नाल ही उन्होंने देखा एकता मैम दिखाया, एकता मैम बोलिया जय माता दी, ठीक है तो फिर फाइनल हो गया, तो फिर नाल ही 3 दिन 8 सितंबर तो शूटिंग शुरू हो गई, तो वो सीरियल ने मैनू एक बड़ी अलग पहचान दी, वो एक मेरे लिए अपने अपने आप च कॉम्प्लीमेंट से कि यार मैं बिहारी एक तरह वधिया तरीके इंसाफ कर रहा। तो फिर उस माइथो लैंग्वेज मैं शूट किए, मैं अर्जुन का करैक्टर प्ले किया, मेरे लिए सब तो वड्डा चैलेंज सेगा। अच्छा। वो भी मैं पहला डर गया सुन के कि अर्जुन यार अर्जुन तो ही चैनल का यह सगा सोनी टीवी का सूर्य पुत्र करण, तो मैं उस अर्जुन सगा, तो अर्जुन अं बचपन महाभारत देखते रहे तो साढ़ी तो वो बहुत वही गल सी,
ਮੈਂ ਕਿਹਾ ਮੈਂ ਕਿੱਦਾਂ ਬੋਲੂੰਗਾ ਉੱਤੋਂ ਟਫ ਲੈਂਗੁਏਜ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਆਪਾਂ ਕੋਈ ਹੋਰ ਐਕਸੈਂਟ ਪੰਜਾਬੀ ਦਾ ਆ ਜਾਵੇ ਜਾਂ ਕੁਛ ਹੋਰ ਉਹ ਪ੍ਰੋਪਰਲੀ ਸਾਨੂੰ ਬੋਲਣਾ ਪੈਣਾ ਸੀਗਾ ਮਾਈਥੋ ਲੈਂਗੁਏਜ ਸੰਸਕ੍ਰਿਤੀ ਲੈਂਗੁਏਜ ਫਿਰ ਉੱਤੋਂ ਕੱਪੜੇ ਉਹ 'ਚ ਜਿਹੜੇ ਲੋਹੇ ਦੇ ਵਿੱਚ ਹੀ ਰਬੜ ਦੇ ਵਿੱਚ ਸਾਰਾ ਕੁਛ ਬੜਾ ਉਹ ਚੈਲੇਂਜ ਸੀਗਾ ਉਹ ਵੀ ਲੋਕਾਂ ਨੇ ਬਹੁਤ ਪਿਆਰ ਹਾਲੇ ਵੀ ਮੈਨੂੰ ਈਵਨ ਉਹ 'ਤੇ ਮੈਨੂੰ ਮੈਸੇਜਸ ਆਉਂਦੇ ਆ ਲੋਕਾਂ ਦੇ ਫੈਨਸ ਦੇ ਸਭ ਤੋਂ ਵੱਡੀ ਗੱਲ ਮੇਰੇ ਪਾਕਿਸਤਾਨ 'ਚ ਬਹੁਤ ਹੈ ਅੱਛਾ ਫੈਨਸ ਜਿਹੜੇ ਮੈਨੂੰ ਲੋਕ ਜ਼ਿਆਦਾ ਟਰਕੀ ਇੱਕ ਦੇਸ਼ ਆ ਟਰਕੀ ਤੋਂ ਬਹੁਤ ਆਉਂਦੇ ਆ ਮਤਲਬ ਮੋਸਟਲੀ ਮਤਲਬ ਸਾਰੇ ਮੈਨੂੰ ਪਿਆਰ ਕਰਦੇ ਆ ਅਤੇ ਉਹ ਫਿਰ ਉਸ ਤੋਂ ਬਾਅਦ ਮੈਂ ਫਿਰ ਹੁਣ ਰਾਮਸੀ ਆ ਕੇ ਲਵ ਕੁਛ ਕੀਤਾ ਕਲਰਸ ਚੈਨਲ ਲਈ ਉਹ 'ਚ ਮੈਂ ਲਕਸ਼ਮਣ ਸੀਗਾ ਅੱਛਾ ਮਤਲਬ ਉਹ ਇਤਿਹਾਸਿਕ ਚੀਜ਼ਾਂ ਕਰ ਲਈਆਂ ਜਿਹੜੀਆਂ ਕਿ ਮਤਲਬ ਇੱਕ ਲਿਖੀਆਂ ਗਈਆਂ ਜਿੱਦਾਂ ਕਿ ਅੱਜ ਤੱਕ ਇੰਡਸਟਰੀ 'ਚ ਜਿੰਨੀ ਵਾਰੀ ਮਹਾਭਾਰਤ ਦੇ ਉੱਪਰ ਸੀਰੀਅਲ ਬਣਿਆ ਉਹ 4 ਵਾਰੀ ਬਣਿਆ ਅਤੇ ਚੌਥੀ ਵਾਰੀ ਅਰਜੁਨ ਮੈਂ ਬਣਿਆ ਹੋਰ ਕੋਈ ਨਹੀਂ ਬਹੁਤ ਵੱਡਾ ਤਾਂ ਉਹ ਇੱਕ ਮਤਲਬ ਉਹਨਾਂ 'ਚ ਮੇਰਾ ਵੀ ਇੱਕ ਨਾਮ ਸ਼ਾਮਿਲ ਹੋ ਗਿਆ ਫਿਰ ਲਕਸ਼ਮਣ ਵੀ ਮੈਂ ਹੀ ਬਣਿਆ ਹੈ ਨਾ 4 ਤੋਂ 5 ਵਾਰੀ ਮੇਰੇ ਕੋਲ 5 ਵਾਰੀ ਸ਼ਾਇਦ ਰਮਾਇਣ ਦੇ ਉੱਪਰ ਬਣਿਆ ਅਤੇ ਉਹ ਮੇਰੇ ਕੋਲ 5ਵਾਂ ਲਕਸ਼ਮਣ ਮੈਂ ਸੀਗਾ ਅਤੇ ਇਹ ਹੁਣ ਅੱਗੇ ਦੀ ਅੱਗੇ ਜਿੱਦਾਂ ਮੇਰਾ ਨਾਮ ਲਿਆ ਜਾਊਗਾ ਇਸ ਟਾਈਮ ਵੀ ਚੱਲ ਰਿਹਾ ਸੀਰੀਅਲ ਕੋਈ ਹੁਣ ਭਾਅ ਜੀ ਲੋਕਡਾਊਨ ਚੱਲ ਰਿਹਾ ਅਤੇ ਨਵੀਂ ਲੋਕਡਾਊਨ ਦੀ ਗੱਲ ਕਰ ਲੈਂਦੇ ਹਾਂ ਕਿਵੇਂ ਇਹ ਲੋਕਡਾਊਨ ਨੇ ਪੰਜਾਬੀ ਇੰਡਸਟਰੀ ਨੂੰ ਵੀ ਕਾਫੀ ਹੱਦ ਤੱਕ ਹਿਲਾਇਆ ਮਤਲਬ ਕਹਿਣ ਤੋਂ ਭਾਵ ਹੈ ਕਿ ਸ਼ੋਅ ਬੰਦ ਹੋ ਗਏ ਭਾਅ ਜੀ ਸ਼ੂਟ ਬੰਦ ਹੋ ਗਏ ਹੈ ਨਾ ਉਹ ਕਿਹੜੇ ਕਲਾਕਾਰਾਂ ਦੇ ਮਤਲਬ ਖਰਚੇ ਤਾਂ ਉਹੀ ਨੇ ਹੁਣ ਪੈਸਾ ਆ ਨਹੀਂ ਰਿਹਾ ਹੈਗਾ ਅਤੇ ਉੱਥੇ ਵੀ ਪ੍ਰਭਾਵ ਪਿਆ ਹੋਊਗਾ ਬਹੁਤ ਜ਼ਿਆਦਾ ਭਾਅ ਜੀ ਪੰਜਾਬੀ ਇੰਡਸਟਰੀ ਨੂੰ ਹੀ ਨਹੀਂ ਜਿੰਨੀਆਂ ਵੀ ਇੰਡਸਟਰੀਜ਼ ਹੈ ਜਿੰਨੀਆਂ ਵੀ ਚਾਹੇ ਉਹ ਫਿਲਮ ਇੰਡਸਟਰੀ ਹੈ ਚਾਹੇ ਪੰਜਾਬੀ ਦੀ ਚਾਹੇ ਕੋਈ ਹੋਰ ਇੰਡਸਟਰੀ ਬਿਜ਼ਨਸ ਹੈ ਜੋ ਵੀ ਸਭ ਨੂੰ ਪ੍ਰਭਾਵ ਪਿਆ ਸਭ ਨੂੰ ਹਿਲਾ ਦਿੱਤਾ ਅਮਿਤਾਭ ਬੱਚਨ ਸਾਹਿਬ ਵਰਗੇ ਜਿਹੜੇ ਇੰਨੇ ਸਾਲਾਂ ਤੋਂ ਦਿੱਗਜ ਬੰਦੇ ਜਿਹੜੇ ਕੰਮ ਕਰ ਰਹੇ ਆ ਜਿਹਨਾਂ ਨੂੰ ਕਦੀ ਫ੍ਰੀ ਟਾਈਮ ਨਹੀਂ ਮਿਲਿਆ ਉਹ ਵੀ ਘਰ ਬੈਠੇ ਆ ਅਕਸ਼ੇ ਕੁਮਾਰ ਵਰਗੇ ਹੈ ਨਾ ਅਤੇ ਕਿਉਂਕਿ ਉਹ ਦੇਖੋ ਇਹ ਹਰ ਬੰਦੇ ਦੇ ਉੱਤੇ ਪ੍ਰਭਾਵ ਪਿਆ ਹਰ ਬੰਦੇ ਨੂੰ ਕੰਮ ਦਾ ਲੋਸ ਵਿਚਾਰੇ ਜਿਹੜੇ ਚਲੋ ਠੀਕ ਆ ਖਰਚੇ ਤਾਂ ਉੱਥੇ ਹੀ ਆ ਖਰਚੇ ਉਲਟਾ ਜ਼ਿਆਦਾ ਵੱਧ ਗਏ ਠੀਕ ਹੈ ਜੀ ਖਰਚੇ ਨਹੀਂ ਰੁਕਦੇ ਖਰਚੇ ਚੱਲਦੇ ਪਰ ਜ਼ਿਆਦਾ ਨੁਕਸਾਨ ਭਾਅ ਜੀ ਹੋਇਆ ਹੈ ਵਿਚਾਰੇ ਜਿਹੜੇ ਧਮਾਤੜ ਆ ਜਿਹੜੇ ਗਰੀਬ ਲੋਕ ਆ ਜਿਨ੍ਹਾਂ ਨੇ ਵਿਚਾਰੇ ਰੋਜ਼ ਦੀ ਰੋਜ਼ ਕਮਾਉਣੀ ਆ ਅਤੇ ਖਾਣੀ ਆ ਖਾਣੀ ਉਹ ਵਿਚਾਰੇ ਕਮਾਉਣਗੇ ਕਿੱਥੋਂ ਜਦ ਹੋਣਗੇ ਹੀ ਹੈ ਨਾ ਅਤੇ ਫਿਰ ਉਹਨਾਂ ਨੂੰ ਜ਼ਿਆਦਾ ਪਿਆ ਅਤੇ ਬਾਕੀ ਇੰਡਸਟਰੀ ਨੂੰ ਤਾਂ ਪਿਆ ਹੀ ਹੈ ਭਾਅ ਜੀ ਮੇਰੇ ਖਿਆਲ ਤਗੜਾ ਨੁਕਸਾਨ ਹੋਇਆ ਹੁਣ ਅੱਜ ਕੱਲ੍ਹ ਅੱਗੇ ਦੇ ਹੋਰ ਕੀ ਸੋਚਿਆ ਵੀ ਅੱਗੇ ਕੀ ਕਰ ਰਹੇ ਹੋ ਕਰਨਾ ਹੋਰ ਕੋਈ ਓਫਰ ਕੋਈ ਆਇਆ ਹੋਣਾ ਹੋਰ ਕੋਈ ਫਿਲਮ ਵਗੈਰਾ ਦਾ ਦੇਖੋ ਭਾਅ ਜੀ ਮੈਂ ਵੈਸੇ ਸੱਚੀ ਦੱਸਾਂ ਮੈਂ ਜ਼ਿਆਦਾ ਇਹ ਨਹੀਂ ਸੋਚਦਾ ਕੀ ਕਰਨਾ ਵਾ ਇਹ ਆਪਣੇ ਆਪ ਹੀ ਸਬੱਬ ਬਣਿਆ ਆ ਮੈਂ ਤਾਂ ਸੱਚ ਦੱਸਾਂ ਮੈਂ ਇੱਕ ਵਾਰੀ ਸਿਰਫ ਇੱਕ ਲਾਈਫ 'ਚ ਇੱਕ ਵਾਰੀ ਸੋਚਿਆ ਸੀਗਾ ਕਿ ਮੈਂ ਇੱਕੋ ਹੀ ਗਾਣਾ ਕਰਨਾ ਵਾ ਮੈਨੂੰ ਇੱਕ ਗਾਣਾ ਮਿਲ ਜਾਏ ਬਸ ਇੱਕ ਮੇਰੀ ਦਿਲ ਦੀ ਤਮੰਨਾ ਪੂਰੀ ਹੋ ਜਾਵੇ ਸ਼ੌਂਕ ਸੀ ਉਸ ਟਾਈਮ 'ਤੇ ਸਿਰਫ ਸ਼ੌਂਕ ਸੀਗਾ ਮੈਂ ਕੋਈ ਪ੍ਰੋਫੈਸ਼ਨਲੀ ਨਹੀਂ ਸੋਚਿਆ ਸੀਗਾ ਉਸ ਗਾਣੇ ਨੇ ਮੇਰੀ ਰੋਟੀ ਰੋਜ਼ੀ ਮੈਨੂੰ ਦੇ ਤੀ ਸਾਰੀ ਜ਼ਿੰਦਗੀ ਦੀ ਮਤਲਬ ਮੈਂ ਹੌਲੀ ਹੌਲੀ ਮੈਂ ਪ੍ਰੋਫੈਸ਼ਨਲੀ ਸੋਚਿਆ ਹੀ ਨਹੀਂ ਸੀਗਾ ਪਰ ਮੈਂ ਉਹ ਸੋਚਿਆ ਕਿ ਨਹੀਂ ਯਾਰ ਸੋਚਣਾ ਸੋਚਾ ਸੋਚਣਾ ਹੋਏ ਜੇ ਸੋਚੇ ਲੱਖ ਵਾਰ ਹੈ ਨਾ ਆਪਣੀ ਨਹੀਂ ਹੁੰਦੀ ਜੋ ਹੁੰਦੀ ਆ ਪਰਮਾਤਮਾ ਦੇ ਇੱਕ ਹੁੰਦਾ ਆ ਜਦੋਂ ਰਸਤੇ ਬਣਦੇ ਆਪਣੇ ਆਪ ਬਣੀ ਜਾਂਦੇ ਮੈਨੂੰ ਹਾਲੇ ਖੁਦ ਨਹੀਂ ਪਤਾ ਅੱਗੇ ਮੈਂ ਕੀ ਕਰਨਾ ਰੱਬ 'ਚ ਯਕੀਨ ਕਰਦੇ ਹੋ ਮੈਂ ਬਹੁਤ ਯਕੀਨ ਕਰਦਾ ਮੈਂ ਕਹਿੰਦਾ ਕਿ ਅੱਜ ਮੈਂ ਜੋ ਕੁਛ ਵੀ ਹਾਂ ਪਰਮਾਤਮਾ ਦੀ ਕਿਰਪਾ ਨਾਲ ਹੀ ਹੈ ਅਤੇ ਉਹਨਾਂ ਉਹਦੇ ਨਾਮ ਨਾਲ ਹੀ ਹੈ ਅਤੇ ਉਹਦਾ ਸ਼ੁਕਰ ਧੰਨਵਾਦ ਹੈ ਕਿ ਮੈਂ ਅੱਜ ਜੋ ਕੁਛ ਵੀ ਹਾਂ ਅਤੇ ਬਸ ਜੋ ਕੁਛ ਉਹਨੇ ਦਿੱਤਾ ਮੈਂ ਉਹ ਲਈ ਧੰਨਵਾਦ ਕਰਦਾ ਹਾਂ ਅਤੇ ਜੋ ਕੁਛ ਉਹਨੇ ਦੇਣਾ ਮੈਂ ਪਹਿਲਾਂ ਹੀ ਧੰਨਵਾਦ ਕਰਦਾ ਅਤੇ ਨਵੀਂ ਉੱਥੇ ਕਿਵੇਂ ਬੰਬੇ ਦੇ ਵਿੱਚ ਹੈ ਨਾ ਕਿਵੇਂ ਸ਼ੁਰੂਆਤ ਕਿਵੇਂ ਹੁੰਦੀ ਦਿਨ ਦੀ ਦਿਨ ਦੀ ਭਾਅ ਜੀ ਸ਼ੁਰੂਆਤ ਇੱਦਾਂ ਹੈ ਕਿ ਭਾਅ ਜੀ ਪਤਾ ਨਹੀਂ ਲੱਗਦਾ ਕਿ ਦਿਨ ਕਦੋਂ ਨਿਕਲ ਜਾਂਦਾ ਰਾਤ ਕਦੋਂ ਨਾਈਟ ਨੂੰ ਵੀ ਸ਼ੂਟ ਚੱਲਦੇ ਰਹਿੰਦੇ ਭਾਅ ਜੀ ਚੱਲਦਾ ਮੈਂ ਤਾਂ ਉੱਥੇ ਤਕਰੀਬਨ ਜਦੋਂ ਮੈਂ ਸੀਰੀਅਲ ਜਦੋਂ ਕਰਦਾ ਸ਼ੂਟਿੰਗ ਕਰਦਾ 15 ਘੰਟੇ ਹਾਲਾਂਕਿ ਕੰਟਰੈਕਟ ਸਾਡਾ 12 ਘੰਟੇ ਦਾ ਹੁੰਦਾ ਅੱਛਾ ਸ਼ੂਟਿੰਗ ਸਾਡੀ ਕਦੀ 12 ਘੰਟੇ ਤੋਂ ਜਦਾਂ ਨਹੀਂ ਉਹ ਲਿਖਾਉਂਦੇ ਨੇ ਵਿੱਚ ਵੀ ਤੁਸੀਂ 12 ਘੰਟੇ ਸਾਡੇ ਨਾਲ ਕੰਮ ਕਰਨੀ ਕਰਨਾ ਬਿਲਕੁਲ ਭਾਅ ਜੀ 12 ਘੰਟੇ ਤਾਂ ਹੈਗੇ ਹੀ ਹੈਗੇ ਆ ਠੀਕ ਹੈ ਜੀ 12 ਘੰਟੇ ਤੋਂ ਉੱਪਰ ਅਗਰ ਤੁਸੀਂ 13 ਘੰਟੇ ਹੁੰਦੇ ਆ 14 ਘੰਟੇ ਹੁੰਦੇ 15 ਘੰਟੇ 18 28 ਮੈਂ ਤਾਂ ਕੰਟੀਨਿਊ 38 ਘੰਟੇ ਕੰਮ ਵੀ ਕੀਤਾ ਆ ਲਗਾਤਾਰ ਉਸ ਤੋਂ ਬਾਅਦ ਮੈਂ ਇੱਕ ਹਫ਼ਤਾ ਐਡਮਿਟ ਵੀ ਰਿਹਾ ਹਾਂ ਅੱਛਾ ਅਤੇ ਪਰ ਇਹ ਕਿ ਉਹਦੇ ਐਕਸਟਰਾ ਚਾਰਜਿਸ ਮਿਲਦੇ ਆ ਤੁਹਾਨੂੰ ਪੈਸੇ ਮਿਲਦੇ ਆ 1 ਘੰਟੇ ਦੇ ਉੱਪਰ ਤੁਹਾਨੂੰ ਫਿਰ ਸ਼ਿਫਟ ਮਿਲਦੀ ਹਾਫ ਸ਼ਿਫਟ ਮਿਲਦੀ ਹੈ ਅੱਛਾ ਉਸ ਹਿਸਾਬ ਨਾਲ ਮਤਲਬ ਉਹ ਸਿਸਟਮ ਇੱਕ ਬਹੁਤ ਵਧੀਆ ਵੀ ਆ ਪਰ ਆਪਣੇ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰੀਕੇ ਨਾਲ ਕੰਮ ਕਰਦੇ ਆ ਪੈਸੇ ਵਧੀਆ ਬਣਾ ਰਹੇ ਹੋ ਬਸ ਠੀਕ ਹੈ ਸ਼ੁਕਰ ਹੈ ਪਰਮਾਤਮਾ ਦਾ ਬਸ ਚੱਲੀ ਹਾਰਾ ਜੀ ਅਤੇ ਨਵੀਂ ਇੱਕ ਗੱਲ ਦੱਸੋ ਕਿ ਉਸ ਟਾਈਮ ਦੇ ਵਿੱਚ ਕਿੰਨੇ ਪੈਸੇ ਮਿਲਦੇ ਤੇ ਗਾਣਾ ਕਰਨ ਦੇ ਕਦੋਂ ਉਹ ਦੌਰ ਸੀ ਉਰੇ ਭਾਅ ਜੀ ਪਹਿਲਾਂ ਤਾਂ ਬਿਲਕੁਲ ਫ੍ਰੀ ਹਾਂ ਫਿਰ ਉਸ ਤੋਂ ਬਾਅਦ ਮੈਨੂੰ ਜਦੋਂ ਪੂਨਾ ਮੈਮ ਨੇ ਮੈਨੂੰ ਬ੍ਰੇਕ ਦਿੱਤਾ ਅਤੇ ਮੈਨੂੰ 500 ਰੁਪਏ ਦੇ 2 ਗਾਣੇ ਫਿਰ 700 ਰੁਪਈਆ ਫਿਰ ਜਿਹੜਾ ਰਾਜੂ ਝਾਰ ਦੀ ਆਪਾਂ ਗੱਲ ਕੀਤੀ ਉਹਦਾ 1000 ਰੁਪਈਆ ਫਿਰ ਸਿੱਧਾ ਜਿਹੜਾ ਮੈਨੂੰ ਪੈਟਰੋਲ ਫੂਕੇ ਦੇ ਵਿੱਚ ਮੈਨੂੰ ਮਿਲਿਆ ਸੀ 5000 ਰੁਪਈਆ ਅੱਛਾ ਉਸ ਟਾਈਮ 'ਚ ਸਭ ਤੋਂ ਵੱਡੀ ਪੇਮੈਂਟ ਸਭ ਤੋਂ ਵੱਡੀ ਪੇਮੈਂਟ ਫਿਰ ਉਸ ਤੋਂ ਬਾਅਦ ਵੱਧਦੇ ਗਏ 6000 7000 ਮਤਲਬ ਲਾਸਟ ਟੂ ਲਾਸਟ ਮੈਂ ਜੋ ਛੱਡ ਕੇ ਗਿਆ ਹਾਂ ਆਪਣੇ ਮਤਲਬ ਜੋ ਮੈਂ ਲਿਆ ਆ ਮੇਰੇ ਕੋਲ 18000 ਤੱਕ ਮੈਂ 18 ਜਾਂ 20000 ਤੱਕ ਮੈਂ ਇੰਨੇ 'ਚ ਕੰਮ ਕੀਤਾ ਪੰਜਾਬੀ ਇੰਡਸਟਰੀ 'ਚ ਗਾਣਿਆਂ ਦੇ ਟਾਈਮ ਉਹ 500 'ਚ ਵੀ ਤੁਸੀਂ ਨੇ ਗਾਣਾ ਕਰਿਆ ਨਾ ਜੇ ਅੱਜ ਦੇ ਟਾਈਮ 'ਚ ਕੋਈ ਨਵੀਂ ਭੰਗੂ ਗਾਣੇ 'ਚ ਲੈਂਦਾ ਨਵੀਂ ਭੰਗੂ ਦੇ ਕੀ ਪੇਮੈਂਟ ਆ ਹੁਣ ਹੁਣੇ
ਫ੍ਰੀ ਚ ਮੈਂ ਕਦੀ ਸੋਚਿਆ ਨੀ ਸੀ ਮੈਨੂੰ ਸਪੈਸ਼ਲ ਸੱਦਣਗੇ ਫਿਰ ਮੈਨੂੰ ਗਾਣਾ ਏਦਾਂ ਮਿਲਣਗੇ ਦੁਬਾਰਾ ਤੁਸੀਂ ਸ਼ੁਰੂ ਕਰ ਲਿਆ ਵਿੱਚ ਵਿੱਚ ਕਰਦੇ ਰਿਹਾ ਕਰੋਗੇ ਦੇਖਦੇ ਰਹੋਗੇ ਲੋਕਾਂ ਨੂੰ ਥੋੜਾ ਥੋੜਾ ਕਿਤੇ ਦੇਖੋ ਭਾਜੀ ਮੈਂ ਖੁਦ ਚਾਹੁੰਦਾ ਮੈਂ ਪੰਜਾਬੀ ਇੰਡਸਟਰੀ ਮੈਂ ਅੱਜ ਇੱਥੋਂ ਹੀ ਗਿਆ ਇੱਥੋਂ ਹੀ ਮੈਨੂੰ ਬਣਾਇਆ ਮੈਨੂੰ ਲੋਕਾਂ ਨੇ ਹੈ ਨਾ ਅਤੇ ਮੈਂ ਅਫਕੋਰਸ ਮੈਂ ਚਾਹੂੰਗਾ ਬੀਂਗ ਏ ਪੰਜਾਬੀ ਕਿ ਮੈਂ ਪੰਜਾਬੀ ਗਾਣੇ ਵੀ ਕਰਾਂ ਪੰਜਾਬੀ ਫਿਲਮਾਂ ਵੀ ਕਰਾਂ ਅਤੇ ਮੈਂ ਫਿਲਮ ਦਾ ਕੋਈ ਪੰਜਾਬੀ ਤਾਂ ਆਇਆ ਉਹ ਭਾਈ ਜਦੋਂ ਮੈਨੂੰ ਔਫਰ ਆਉਂਦਾ ਮੈਂ ਉਦੋਂ ਉੱਧਰ ਬਿਜ਼ੀ ਹੁੰਦਾ ਪਸੰਦ ਹੁੰਦੀ ਆ ਤੁਸੀਂ ਮਤਲਬ ਚੁਣ ਕੇ ਲੈਂਦੇ ਹੋ ਚੀਜ਼ਾਂ ਵੀ ਇਹ ਕਰਨੀ ਜਾਂ ਨਹੀਂ ਕਰਨੀ ਹੈ ਨਾ ਨਹੀਂ ਇਹ ਤਾਂ ਭਾਈ ਹੈ ਹੀ ਆ ਫਸਟ ਚੋਇਸ ਹੁਣ ਪਰ ਕਈ ਵਾਰੀ ਮੈਂ ਕਰਨਾ ਚਾਹੁੰਦਾ ਜਾਂ ਕਈ ਵਾਰੀ ਫਸਿਆ ਬੰਦਾ ਉਹ ਨਹੀਂ ਕਈ ਵਾਰੀ ਮੈਂ ਉਹਦੇ ਦੇਖਿਆ ਇੰਡਸਟਰੀ ਦੇ ਵਿੱਚ ਕਿਹਾ ਜਿਹਾ ਵੀ ਔਫਰ ਆਇਆ ਹਾਂਜੀ ਹਾਂਜੀ ਕਰਾਂਗੇ ਪਰ ਤੁਹਾਡਾ ਮੈਂ ਦੇਖਿਆ ਵੀ ਇਹ ਸਿਸਟਮ ਨਹੀਂ ਹੈਗਾ ਚਾਹੇ ਗਾਣੇ ਦੇਖ ਲਓ ਚਾਹੇ ਫਿਲਮਾਂ ਦੇਖ ਲਓ ਵੀ ਸੁਣ ਕੇ ਸਕ੍ਰਿਪਟ ਜੋ ਵੀ ਹੈ ਕਿਵੇਂ ਪਹਿਲਾਂ ਤੁਸੀਂ ਗਾਣਾ ਵੀ ਹੈ ਨਾ ਸੁਣ ਕੇ ਫਿਰ ਕਰਦੇ ਸੀ ਮੈਂ ਤੁਹਾਨੂੰ ਦੱਸਦਾ ਇੱਕ ਡਾਇਰੈਕਟਰ ਸੀਗੇ ਸਾਡੇ ਜੀ ਸੰਧੂ ਨਾਮ ਦੇ ਅਤੇ ਉਹਨਾਂ ਨੇ ਮੈਨੂੰ ਇੱਕ ਨਾ ਆਪਣੇ ਇੱਦਾਂ ਉਹਨਾਂ ਨੇ ਮੈਨੂੰ ਫੇਸਬੁੱਕ 'ਤੇ ਮੈਨੂੰ ਮੈਸੇਜ ਕੀਤਾ ਕਹਿੰਦੇ ਇੱਦਾਂ ਕਰਕੇ ਫਿਲਮ ਕਰਨੀ ਆਪਾਂ ਤਾਂ ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਆਪਾਂ ਕਰਾਂਗੇ ਜ਼ਰੂਰ ਕਰਾਂਗੇ ਪਹਿਲਾਂ ਮੈਨੂੰ ਇੰਨਾ ਦੱਸੋ ਡਾਇਰੈਕਟਰ ਕੌਣ ਹੈ ਪ੍ਰੋਡਿਊਸਰ ਕੌਣ ਹੈ ਮਿਊਜ਼ਿਕ ਡਾਇਰੈਕਟਰ ਕੌਣ ਹੈ ਬੈਨਰ ਕਿਹੜਾ ਪੰਜ ਸੱਤ ਗੱਲਾਂ ਇਕੱਠੀਆਂ ਮੈਂ ਪੁੱਛ ਲਈਆਂ ਕਹਿੰਦੇ ਇਹ ਗੱਲਾਂ ਤਾਂ ਫੋਨ 'ਤੇ ਹੀ ਹੋ ਸਕਦੀਆਂ ਕਹਿਣ ਦਾ ਮਤਲਬ ਇਹ ਆ ਕਿ ਮੈਂ ਇੱਦਾਂ ਹੀ ਹਰ ਬੰਦੇ ਨੂੰ ਪਹਿਲਾਂ ਪੁੱਛਦਾ ਕਿ ਹਰ ਚੀਜ਼ ਕਿ ਜਦੋਂ ਆਪਾਂ ਕੰਮ ਕਰਨਾ ਆ ਕਿ ਕਿਸ ਤਰੀਕੇ ਨਾਲ ਕਿਸ ਤਰੀਕੇ ਨਾਲ ਉਹ ਕਰਨਾ ਹੈ ਨਾ ਅਤੇ ਚੂਜ਼ ਹੀ ਹੈਗਾ ਆ ਅਤੇ ਹੁਣ ਵੀ ਮੈਨੂੰ ਵਿੱਚ ਵਿਚਾਲੇ ਹੋਰ ਵੀ ਵਿੱਚ ਆਈਆਂ ਦੋ ਚਾਰ ਪਰ ਉਹ ਨਹੀਂ ਸੀਗੀਆਂ ਮੈਨੂੰ ਲੱਗਿਆ ਸ਼ਾਇਦ ਨਹੀਂ ਕਰਨਾ ਚਾਹੀਦਾ ਅਤੇ ਕਰਨਾ ਚਾਹੀਦਾ ਵਧੀਆ ਕਰੋ ਛੋਟਾ ਥੋੜ੍ਹਾ ਕਰੋ ਪਰ ਵਧੀਆ ਕਰੋ ਅੱਛਾ ਉਰੇ ਵੀ ਕੋਈ ਪੱਖਪਾਤ ਹੈਗਾ ਇਸ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਕੋਈ ਚੱਲਦਾ ਇੱਦਾਂ ਤੱਕ ਕਿਵੇਂ ਉੱਥੇ ਚੱਲਦਾ ਬੰਬੇ ਦੇ ਮੇਰੇ ਹਿਸਾਬ ਨਾਲ ਭਾਅ ਜੀ ਹੈਗਾ ਕਿਤੇ ਨਾ ਕਿਤੇ ਹੁਣ ਕਿਉਂਕਿ ਜਿਹੜੇ ਲੋਕਾਂ ਨਾਲ ਅਸੀਂ ਕੰਮ ਕਰਦੇ ਰਹੇ ਹਾਂ ਜਿਹੜਾ ਇੱਕ ਥਾਲੀ 'ਚ ਖਾਂਦੇ ਰਹੇ ਹਾਂ ਅਤੇ ਕਈ ਵਾਰੀ ਬਾਅਦ 'ਚ ਉਹਨਾਂ ਦਾ ਹੀ ਹੁਣ ਇੱਕਦਮ ਚੇਂਜ ਹੋ ਜਾਵੇ ਕਿ ਯਾਰ ਹੈ ਨਾ ਤੂੰ ਮੈਂ ਤਾਂ ਮੈਂ ਕੌਣ ਅਤੇ ਤੂੰ ਕੌਣ ਹੈ ਨਾ ਇੱਦਾਂ ਵੀ ਸਿਸਟਮ ਹੋ ਜਾਂਦਾ ਕਈ ਵਾਰੀ ਅਤੇ ਹੁਣ ਮੇਰੇ ਖਿਆਲ ਜ਼ਿਆਦਾ ਸਿੰਗਰਸ ਨੂੰ ਪ੍ਰੈਫਰੈਂਸ ਦਿੱਤੀ ਜਾ ਰਹੀ ਹੈ ਅਤੇ ਮੇਰੇ ਖਿਆਲ ਸਿੰਗਰਸ ਨੂੰ ਹੁਣ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾ ਰਹੀ ਅਤੇ ਉਸ ਚੱਕਰ ਦੇ ਵਿੱਚ ਕੀ ਆ ਕਿ ਹੁਣ ਵਿਚਾਰੇ ਜਿਹੜੇ ਐਕਟਰ ਉਹ ਵੀ ਹੁਣ ਸਿੰਗਰ ਬਣਨਾ ਸ਼ੁਰੂ ਹੋ ਗਏ ਤੁਸੀਂ ਨੇ ਸੋਚਿਆ ਕਦੇ ਵੀ ਕੋਈ ਗਾਣਾ ਗੁਣਾ ਕੱਢੀਏ ਮੈਨੂੰ ਲੱਗਦਾ ਕੱਢਣਾ ਪੈ ਜਾਣਾ ਵੈਸੇ ਮੈਨੂੰ ਲੱਗਦਾ ਨਾ ਵੀ ਸ਼ੌਂਕ ਹੈਗਾ ਸੀ ਪਹਿਲਾਂ ਤੁਹਾਡਾ ਗਾਣਾ ਮੈਂ ਭਾਅ ਜੀ ਇੱਕ ਨਾ ਧਾਰਮਿਕ ਗਾਣਾ ਮੈਂ ਮੇਰਾ ਇੱਕ ਤਮੰਨਾ ਸੀਗੀ ਅਗਰ ਮੈਂ ਜਦੋਂ ਵੀ ਕੋਈ ਗਾਵਾਂ ਤਾਂ ਧਾਰਮਿਕ ਇੱਕ ਗਾਵਾਂ ਅਤੇ ਮੈਂ ਇੱਕ ਧਾਰਮਿਕ ਹਿੰਦੀ ਗਾਣਾ ਗਾਇਆ ਸੀਗਾ ਅਤੇ ਹੁਣ ਇੱਕ ਹੈ ਵਿਚਾਰ ਮੇਰਾ ਅੱਗੇ ਪੰਜਾਬੀ ਵੀ ਮੈਂ ਕੁਛ ਕਰਾਂ ਅਤੇ ਮੈਂ ਕੋਈ ਸਿੰਗਰ ਤਾਂ ਨਹੀਂ ਹੈਗਾ ਪਰ ਇੱਕ ਸ਼ੌਂਕ ਹੀ ਆ ਸ਼ੌਂਕ ਇਹ ਤਾਂ ਮੈਨੂੰ ਜਦੋਂ ਮੈਂ ਐਕਟਿੰਗ ਵੀ ਇੱਥੇ ਨਾਲੋਂ ਨਾਲ ਹੀ ਸਿੱਖਿਆ ਸਾਰਾ ਕੁਛ ਮੇਰੀ ਤਾਂ ਹਾਈਟ ਵੀ ਨਾਲੋਂ ਨਾਲ ਹੀ ਵਧੀ ਹੈ ਅਤੇ ਮੇਰੀ ਏਜ ਵੀ ਨਾਲੋਂ ਨਾਲ ਮੇਰਾ 18 ਸਾਲ ਦਾ 19 ਸਾਲ ਦਾ ਸੀਗਾ ਜਦੋਂ ਮੈਂ ਆ ਗਿਆ ਬਹੁਤ ਛੋਟੀ ਉਮਰ 'ਚ ਤੁਸੀਂ ਇੰਡਸਟਰੀ 'ਚ ਆ ਗਏ ਹਾਂਜੀ ਕਹਿੰਦਾ ਇੰਨੇ ਡਾਇਰੈਕਟਰ ਨਾਲ ਕੰਮ ਕਰਿਆ ਰਿੰਪੀ ਭਾਅ ਜੀ ਵਰਗਿਆਂ ਨਾਲ ਅਤੇ ਕਿਹੜਾ ਪਸੰਦੀਦਾ ਡਾਇਰੈਕਟਰ ਕਿਹੜਾ ਸੀ ਉਸ ਟਾਈਮ ਦੇ ਵਿੱਚ ਭਾਅ ਜੀ ਮੇਰਾ ਨਾ ਸੱਚੀ ਦੱਸਾਂ ਮੇਰਾ ਇੱਦਾਂ ਕਦੀ ਹੀ ਨਹੀਂ ਰਿਹਾ ਕਿ ਮੈਂ ਮਤਲਬ ਮੈਨੂੰ ਜਦੋਂ 5 ਮਿੰਟ ਲਈ ਵੀ ਸਵਾਦ ਆ ਜਾਵੇ ਨਾ ਤਾਂ ਮੈਨੂੰ ਉਹ ਯਾਦ ਰਹਿ ਜਾਂਦਾ ਕਿ ਯਾਰ ਉਸ ਜਗ੍ਹਾ 'ਤੇ ਮੈਨੂੰ 5 ਮਿੰਟ ਹੁਣ ਜਿੱਦਾਂ ਮੈਂ ਇੰਟਰਵਿਊ ਕਰ ਰਿਹਾ ਮੈਨੂੰ ਮਜ਼ਾ ਆ ਰਿਹਾ ਅਤੇ ਇਹ ਮੈਨੂੰ ਮੇਰੇ ਪਲ ਸਭ ਤੋਂ ਕੀਮਤੀ ਹੋ ਗਏ ਅਤੇ ਮੈਂ ਕਹੂੰਗਾ ਕਿ ਮੈਨੂੰ ਇਹ ਵੀ ਸਵਾਦ ਆਇਆ ਮੈਨੂੰ ਇਹ 'ਚ ਮਜ਼ਾ ਆਇਆ ਤੁਸੀਂ ਮੇਰੇ ਨਾਲ ਗੱਲਾਂ ਬਾਤਾਂ ਉਹ ਕੀਤੀਆਂ ਜਿਹੜੀਆਂ ਮੈਂ ਚਾਹੁੰਦਾ ਹਾਂ ਕਿ ਯਾਰ ਵਾਕਈ ਯਾਰ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ ਜਾਣ ਹੈ ਨਾ ਅਤੇ ਮੇਰੇ ਹਿਸਾਬ ਨਾਲ ਮੇਰੇ ਲਈ ਮੈਨੂੰ ਉਸ ਜਿਹੜਾ ਬੰਦੇ ਜਿੱਥੇ ਕੰਮ ਵਧੀਆ ਹੁੰਦਾ ਮੈਨੂੰ ਉੱਥੇ ਵਧੀਆ ਲੱਗਦਾ ਮੈਨੂੰ ਮੇਰੇ ਲਈ ਉਹ ਬੰਦਾ ਵਧੀਆ ਹੁਣ ਦੇਖੋਗੇ ਅੱਗੇ ਆਉਣ ਵਾਲੇ ਪ੍ਰੋਜੈਕਟ ਪੰਜਾਬੀ 'ਚ ਵੀ ਦੇਖੋਗੇ ਅਤੇ ਹਿੰਦੀ ਤਾਂ ਕਰੀ ਰਹੇ ਹੋ ਨਾਲ ਦੇਖਦੇ ਰਹੋਗੇ ਇੰਡਸਟਰੀ ਦੇ ਵਿੱਚ ਪਿਛਲੇ 15 ਸਾਲ ਤੋਂ ਦੇਖ ਹੀ ਰਹੇ ਹਾਂ ਵਿੱਚ ਦੀ ਤੁਸੀਂ 10 ਸਾਲ ਦਾ ਬੰਬੇ ਨੂੰ ਦੇਤੇ 10 ਸਾਲ ਨਾ ਤੁਸੀਂ ਹਾਂਜੀ ਬਾਈ ਮੈਂ ਐਕਚੁਅਲੀ ਦੋਨਾਂ ਪਾਸੇ ਚਾਹੁੰਦਾ ਮੈਂ ਦੋਨਾਂ ਪਾਸੇ ਕੰਮ ਕਰਾਂ ਉਹੀ ਪੁੱਛ ਰਹੇ ਹੁਣ ਕਰੋਗੇ ਜਾਣ ਕੇ ਆਉਣ ਵਾਲੇ ਨਹੀਂ ਬਿਲਕੁਲ ਮੈਂ ਜ਼ਰੂਰ ਕਰਾਂਗੇ ਖੁੱਲ੍ਹੀ ਔਫਰ ਹੈ ਜੀ ਜਦੋਂ ਮਰਜ਼ੀ ਆਪਾਂ ਮੈਂ ਪੰਜਾਬੀ ਫਿਲਮਾਂ ਵੀ ਕਰਨਾ ਚਾਹੂੰਗਾ ਪੰਜਾਬੀ ਗਾਣੇ ਵੀ ਵਿੱਚ ਹੁਣ ਜੋ ਚੱਲ ਰਿਹਾ ਕੋਈ ਫੈਨਸ ਮੈਨੂੰ ਚਾਹੁੰਦੇ ਆ ਕਿ ਮੈਂ ਪੰਜਾਬੀ ਗਾਣੇ ਕਰਾਂ ਅਤੇ ਉਹਨਾਂ ਲਈ ਮੈਂ ਕਰ ਕਈ ਵਾਰੀ ਨਾ ਵੀ ਉਹ ਨਾ ਦੌਰ ਯਾਦ ਆਉਂਦਾ ਉਹ ਮਿਸ ਪੂਜਾ ਵਾਲਾ ਦੌਰ ਕਹਿ ਲਓ ਜਾਂ ਕਦੋਂ ਤੁਹਾਡੇ ਚਿਹਰੇ ਦੇਖਦੇ ਹਾਂ ਅੱਜ ਵੀ ਆਪਾਂ ਨਾ ਟੀਵੀ ਦੇ ਉੱਪਰ ਤਾਂ ਉਹ ਸਮਾਂ ਯਾਦ ਆ ਜਾਂਦਾ ਉਹ ਮੈਂ ਵੀ ਜੋ ਸੋਚਦਾ ਹੁਣ ਮੈਂ ਅੱਜ ਇੰਟਰਵਿਊ ਕਰਨ ਲਈ ਜੋ ਤੁਹਾਡੇ ਕੋਲ ਆਇਆ ਅਤੇ ਮੈਂ ਚੰਡੀਗੜ੍ਹ ਅਤੇ ਮੈਂ ਰਸਤੇ 'ਚ ਕੁਛ ਲੋਕੇਸ਼ਨਾਂ ਦੇਖਣ ਡਿਆ ਸੀ ਕਿ ਯਾਰ ਮੈਂ ਕਿਹਾ ਯਾਰ ਇੱਥੇ ਆਪਾਂ ਉਹ ਗਾਣਾ ਕੀਤਾ ਸੀਗਾ ਪੇਪਰਾਂ ਤੋਂ ਬਾਅਦ ਕਿਵੇਂ ਮਿਲਿਆ ਕਰਾਂਗੇ ਫਿਰ ਮੈਂ ਕਿਹਾ ਯਾਰ ਯੂਨੀਵਰਸਿਟੀ ਸਾਹਮਣੇ ਨਿਕਲੇ ਮੈਂ ਕਿਤੇ ਪੈਟਰੋਲ ਗਾਣਾ ਸ਼ੂਟ ਹੋਇਆ ਸੀਗਾ ਫਿਰ ਇੱਦਾਂ ਮੈਂ ਕਿਹਾ ਮਤਲਬ ਕਾਫੀ 8-10 ਲੋਕੇਸ਼ਨਾਂ ਇੱਦਾਂ ਦੀਆਂ ਨਿਕਲੀਆਂ ਮੈਂ ਜਿੱਥੇ ਮੇਰੀ ਯਾਦਾਂ ਤਾਜ਼ੀਆਂ ਹੋਈਆਂ ਨਾ ਬਈ ਕਿਵੇਂ ਹੁਣ ਅੱਜ ਦਾ ਤਾਂ ਢੰਗ ਹੀ ਬਦਲ ਗਿਆ ਕੰਮ ਕਰਨ ਦਾ ਹੈ ਨਾ ਹਰੇਕ ਬੰਦੇ ਦੀ ਪੇਮੈਂਟ ਵੱਧ ਗਈ ਚਲੋ ਮਹਿੰਗਾਈ ਵੱਧ ਗਈ ਉਹ ਤਾਂ ਹੈ ਹੀ ਆ ਅਤੇ ਉਦੋਂ ਸਿਸਟਮ ਕੀ ਹੁੰਦਾ ਸੀ ਲੋਕੇਸ਼ਨ ਦਾ ਕਿਵੇਂ ਆਪਾਂ ਨੇ ਗਾਣੇ ਕਰੇ ਨੇ ਵੀ ਕੋਈ ਲੋਕੇਸ਼ਨ ਹੀ ਦੇਖਣੀ ਪਹਿਲਾਂ ਨਿਕਲ ਪਏ ਜਾਂ ਕਿੱਧਰ ਕਈ ਵਾਰੀ ਐਂ ਹੁੰਦਾ ਤੇ ਵੀ ਯਾਰ ਉਰੇ ਕਰ ਲਓ ਮੋਟਰ ਆ ਇੱਥੇ ਤੂੜੀ ਵਾਲਾ ਕੁੱਪਾ ਇਹ ਜਿਹੀ ਉਹ ਮੈਂ ਤੁਹਾਨੂੰ ਕੀ ਦੱਸਾਂ ਉਦੋਂ ਫੋਨ ਜਦੋਂ ਆਉਂਦਾ ਹੁੰਦਾ ਸੀ ਨਾ ਉਦੋਂ ਆਹ ਸਿਸਟਮ ਨਹੀਂ ਹੁੰਦਾ ਹੈਗਾ ਕਿ ਬਈ ਮਤਲਬ ਸਿਰਫ ਇੰਨਾ ਪੁੱਛਿਆ ਜਾਂਦਾ ਹਾਂਜੀ ਕੱਲ੍ਹ ਸ਼ੂਟ ਆ ਠੀਕ ਆ ਕਿਹਨਾਂ ਦਾ ਸ਼ੂਟ ਆ ਡਾਇਰੈਕਟਰ ਫਲਾਨਾ
ਪਰ ਮਿਹਨਤ ਜ਼ਿਆਦਾ ਹੁੰਦੀ ਸੀ, ਮਿਹਨਤ ਇੱਕ ਦਿਨ ਦਾ ਸ਼ੁਰੂ ਹੁੰਦਾ ਸੀ, ਬਜਟ ਹੁੰਦਾ ਸੀਗਾ, ਗਾਣੇ ਦਾ ਇੰਨੇ ਬਜਟ ਹੁੰਦੇ ਨਹੀਂ ਸੀਗੇ, ਅਤੇ ਉਹ ਧੁੱਪ ਨਹੀਂ ਦੇਖੀ ਦੀ ਸੀ, ਛਾਂ ਨਹੀਂ ਦੇਖੀ ਦੀ, ਮੀਂਹ ਨਹੀਂ ਦੇਖੀ ਦਾ, ਠੰਡ ਨਹੀਂ ਦੇਖੀ ਦੀ, ਮੈਨੂੰ ਇੱਦਾਂ ਦੇ ਕਈ ਮਹੀਨਾ ਵਾਕੇ ਹੋਏ ਆ, ਮੀਂਹ ਪੈਣ ਡਿਆ ਤਾਂ ਵੀ ਆਪਾਂ ਸ਼ੂਟ ਕਰ ਰਹੇ ਹਾਂ, ਕਰਨਾ ਨਹੀਂ ਤਾਂ ਓਵਰ ਹੋ ਜਾਣਾ ਬਜਟ। ਧੁੰਦ ਵਿੱਚ ਵੀ ਮੈਨੂੰ ਰਾਤ ਦੇ 12:30 December 2006 ਦੀ ਗੱਲ ਹੈ, ਮੈਂ ਰੱਬਾ ਨਾ ਵਿਛੋੜੀ ਨਾਮ ਦਾ ਇੱਕ ਮੈਂ ਗਾਣਾ ਕੀਤਾ ਸੀਗਾ, ਸਨਮਦੀਪ ਸਿੰਗਰ ਸੀਗਾ, ਅਤੇ ਰਾਤ ਨੂੰ 12:30 ਠੰਡੇ ਪਾਣੀ ਦੇ ਟੈਂਕ ਨਾਲ ਮੈਨੂੰ ਉੱਥੇ ਮੈਂ ਬਾਰਿਸ਼ ਦੇ ਵਿੱਚ ਮੈਂ ਮੇਰੇ ਬਾਰਿਸ਼ ਕੀਤੀ ਗਈ, ਉਸ ਤੋਂ ਬਾਅਦ ਮੇਰੇ ਹੱਥ ਪੈਰ ਜਗੜ ਗਏ ਸੀ ਅਤੇ 4 ਬੰਦੇ ਨੇ ਮਿਲ ਕੇ ਮੇਰੇ ਕੱਪੜੇ ਲਾਏ ਸੀ। ਅੱਛਾ। ਅਤੇ ਮਤਲਬ ਇੰਨੀ ਇੱਦਾਂ ਦੇ ਕੰਮ ਚੱਪਾ ਕੀਤੇ ਆ। ਫਿਰ ਭੁੱਖ ਪਿਆਸ ਤਾਂ ਵੈਸੇ ਹੀ ਮੈਂ ਜਦੋਂ ਕੰਮ ਕਰਦਾ ਨਾ, ਮੇਰਾ ਇੱਕ ਉਹ ਹੈ ਕਿ ਮੈਂ ਜਦੋਂ ਕੰਮ ਕਰਦਾ ਮੇਰੇ ਨੂੰ ਭੁੱਖ ਪਿਆਸ ਮਿਟ ਜਾਂਦੀ ਹੈ, ਮਤਲਬ ਧਿਆਨ ਨਹੀਂ ਜਾਂਦਾ ਰੋਟੀ ਵੱਲ, ਉਸ ਟਾਈਮ ਤਾਂ ਇੱਦਾਂ ਦੇ ਰੋਟੀ ਖਾਂਦੇ, ਅੱਛਾ ਸ਼ੋਰਟ ਰੈਡੀ, ਅੱਛਾ ਛੋਟੀ ਵਿੱਚ ਰੋਟੀ ਛੱਡ ਕੇ ਭੱਜੇ ਦਾ ਹੁੰਦਾ ਸੀ, ਕੋਈ ਅੱਛਾ ਗੱਡੀ 'ਚ ਨਹੀਂ ਦੇਖਣਾ, ਗੱਡੀ ਡਿੱਕੀ 'ਚ ਬੈਠੇ ਹਾਂ ਜਾਂ ਮੋਰਲੀ ਸੀਟ 'ਤੇ ਬੈਠੇ ਹਾਂ, ਮਨਾਲੀ ਜਾ ਰਹੇ ਡਿੱਕੀ 'ਚ ਬਹਿ ਕੇ ਵੀ ਗਏ ਹਾਂ ਸ਼ੂਟਿੰਗ 'ਤੇ, ਮਤਲਬ ਕੋਈ ਵੈਨਿਟੀ ਵੈਨ ਨਹੀਂ ਹੁੰਦੀ ਸੀ, ਕੁਛ ਨਹੀਂ ਹੁੰਦਾ ਸੀਗਾ। ਅੱਛਾ ਨਾ ਵੀ ਕਿਵੇਂ ਕਹਿੰਦੇ ਆ, ਕਹਿੰਦੇ ਨੇ ਵੀ ਇੰਡਸਟਰੀ ਦੇ ਵਿੱਚ ਜੀ ਘਾਟਾ ਪੈ ਰਿਹਾ ਬਹੁਤ ਜ਼ਿਆਦਾ, ਉਸ ਟਾਈਮ ਦੇ ਵਿੱਚ ਕਹਿੰਦੇ ਪਾਇਰੇਸੀ ਬਹੁਤ ਵੱਧ ਰਹੀ ਹੈ, ਹੈ ਨਾ, ਅਤੇ ਅੱਜ ਕੱਲ੍ਹ ਵੀ ਕਿਵੇਂ ਇੰਟਰਨੈਟ ਦਾ ਯੁੱਗ ਹੈ ਨਾ, ਲੋਕ ਸੁਣ ਲੈਂਦੇ ਨੇ, ਅਤੇ ਇਹ ਕਿਵੇਂ ਪੈਸੇ ਪੂਰੇ ਹੋ ਜਾਂਦੇ ਨੇ ਲੋਕਾਂ ਦੇ? ਮੈਨੂੰ ਲੱਗਦਾ ਹੁਣ ਜ਼ਿਆਦਾ ਹੋ ਜਾਂਦਾ ਉਹਨਾਂ ਦਾ ਕੰਪਲੀਟ, ਕਿਉਂਕਿ ਉਦੋਂ ਤਾਂ ਫਿਰ ਵੀ ਸੀਡੀਜ਼ ਦਾ ਸੀਗਾ, ਕੈਸਟ ਦਾ ਵੀ ਟਾਈਮ ਹੁੰਦਾ ਸੀਗਾ, ਉਦੋਂ ਇੰਨਾ ਨਹੀਂ ਹੁੰਦਾ ਸੀਗਾ, ਉਹ ਸਪੈਸ਼ਲ ਜਿਹੜਾ ਸੁਣਨਾ ਚਾਹੁੰਦਾ ਉਹੀ ਖਰੀਦ ਕੇ ਲੈ ਕੇ ਆਊਗਾ, ਜਿਹੜਾ ਸੁਣਨਾ ਚਾਹੁੰਦਾ ਉਹੀ ਖਰੀਦ ਕੇ ਲੈ ਕੇ, ਜਿਹੜਾ ਅੱਜ ਕੱਲ੍ਹ ਸੁਣਨਾ ਵੀ ਨਹੀਂ ਚਾਹੁੰਦਾ ਨਾ ਉਹ ਵੀ ਕਲਿੱਕ ਕਰ ਦੂਗਾ, ਉਹਨੇ ਚਾਹੇ ਅੱਧਾ ਮਿੰਟ ਸੁਣਿਆ ਸੁਣ ਕੇ ਬੰਦ ਕਰਤਾ ਪਰ ਉਹ ਵਿਊ ਚਲਾ ਗਿਆ, ਕਹਿਣ ਦਾ ਮਤਲਬ ਉਹ ਜੋ ਪੈਸਾ ਜਿਹਨੇ ਰਿਕਵਰੀ ਜਿਹਨੇ ਮੰਗਣੀ ਹੈ ਨਾ ਉਹਨੂੰ, ਉਹ ਜਿਹਨੇ ਸਪੋਜ਼ ਵੀ ਕਿਸੇ ਨੇ ਗਾਣਾ ਪਾਇਆ, ਉਹ ਗਾਣਾ ਮੈਂ ਥੋੜ੍ਹਾ ਜਿਹਾ ਦੇਖ ਲਿਆ, ਮੰਨ ਲਓ ਗਲਤੀ ਨਾਲ ਮੇਰੇ ਤੋਂ ਦੱਬਿਆ ਗਿਆ, ਉਹ ਮੈਂ ਚਾਹੇ ਅੱਧਾ ਹੀ ਬੰਦ ਕਰਤਾ, ਪਰ ਉਹ ਜਿਹੜਾ ਇੱਕ ਉਹਦਾ ਲਾਈਕ ਔਰ ਵਿਊ ਜੋ ਵੀ ਆ ਉਹਦਾ ਮਿਲ ਜਾਂਦਾ, ਅਤੇ ਕਹਿਣ ਦਾ ਮਤਲਬ ਉਹਨੂੰ ਪੈਸੇ ਰਿਕਵਰੀ ਹੋ ਰਹੀ ਹੈ। ਨਵੀਂ ਵਾਰ ਹੁਣ ਇੱਕ ਗੱਲ ਦੱਸੋ, ਜਾਂਦੇ ਜਾਂਦੇ ਇੱਕ ਸਵਾਲ ਪੁੱਛ ਰਹੇ ਆਪਾਂ ਤੁਹਾਨੂੰ ਕਿ ਹੁਣ ਕਿਵੇਂ ਇੰਡਸਟਰੀ ਦੇ ਵਿੱਚ ਹੈ ਨਾ ਸਿੱਧੂ ਮੂਸੇਵਾਲੇ ਦੀ ਬਹੁਤ ਚਰਚਾ, ਤੁਸੀਂ ਕਿਵੇਂ ਦੇਖਦੇ ਹੋ ਸਿੱਧੂ ਮੂਸੇਵਾਲੇ ਦੀ ਗਾਇਕੀ ਨੂੰ ਕਿਵੇਂ ਦੇਖਦੇ ਹੋ? ਜਿੱਦਾਂ ਦੇ ਉਹਦੇ ਲੱਖਾਂ ਕਰੋੜਾਂ ਫੈਨ ਦੇਖਣ ਡਿਆ, ਮੈਂ ਵੀ ਉਹਦੇ ਦੇਖਣ ਡਿਆ। ਨਹੀਂ ਫਿਰ ਵੀ ਕਿਵੇਂ ਇੱਕ ਹੁੰਦਾ, ਤੁਹਾਨੂੰ ਕਿਵੇਂ ਲੱਗਦਾ ਸਿੱਧੂ ਮੂਸੇਵਾਲਾ? ਯਾਰ ਉਹਦੀਆਂ ਮੈਨੂੰ ਲੱਗਦਾ ਜਿੰਨਾ ਲੋਕਾਂ ਨੇ ਉਹਨੂੰ ਬਦਨਾਮ ਕੀਤਾ ਆ, ਵਿਚਾਰਾ ਉਹ ਹੈ ਨਹੀਂ ਹੈ, ਮਤਲਬ ਉਹ ਬੰਦਾ ਸਾਊ ਬੰਦਾ ਆ, ਮਤਲਬ ਮੇਰੇ ਕਿਉਂਕਿ ਆਪਣੇ ਇੱਕ ਸੈਂਸ ਹੁੰਦੀ ਹੈ ਨਾ, ਅਤੇ ਜਿੰਨਾ ਆਪਾਂ ਉਹਦੇ ਪਰਸਨਲੀ ਜਿਹੜੇ ਉਹਦੇ ਖਾਸ ਮਿੱਤਰ ਆ, ਜਿਹੜੇ ਕਦੇ ਮੇਰੇ ਵੀ ਮੇਰੇ ਮਿੱਤਰ ਆ, ਠੀਕ ਹੈ, ਅਤੇ ਉਹ ਉਹਨਾਂ ਤੋਂ ਵੀ ਪਤਾ ਲੱਗ ਜਾਂਦਾ ਕਿ ਯਾਰ ਬੰਦਾ ਕਿਸ ਤਰੀਕੇ ਦਾ ਆ, ਅਤੇ ਬਾਕੀ ਮੀਡੀਆ ਵਾਲੇ ਕਈ ਕੁਛ ਲੋਕ ਤੁਹਾਨੂੰ ਪਤਾ ਲੱਤਾਂ ਖਿੱਚਣ ਵਾਲੇ ਜਾਂ ਕੁਛ ਇੱਦਾਂ ਦੇ ਹੁੰਦੇ ਜਿਹੜੇ ਕਈ ਵਾਰੀ ਬਦਨਾਮ ਕਰਦੇ ਆ, ਅਤੇ ਉਹ ਇੱਕ ਨਾ ਹਊਆ ਬਣਾਇਆ ਹੋਇਆ ਉਸ ਚੀਜ਼ ਨੂੰ, ਪਰ ਉਹ ਆਪਣੀ ਜਗ੍ਹਾ ਬਿਲਕੁਲ ਸਹੀ ਚੱਲ ਰਿਹਾ ਆਪਣੀ, ਉਹਨੇ ਇੱਕ ਅਲੱਗ ਕੁਛ ਦੇਖੋ ਜਿਹੜਾ ਵਿਕਦਾ ਉਹ ਹੀ ਕੁਛ ਅਲੱਗ ਕੁਛ ਲੈ ਕੇ ਆਉਂਦਾ, ਜਦੋਂ ਅਸੀਂ ਵੀ ਇੰਡਸਟਰੀ ਜਦੋਂ ਅਸੀਂ ਆਏ ਹਾਂ ਉਸ 'ਚ, ਮੇਰਾ ਵੀ ਜਦੋਂ ਮੈਂ ਵੀ ਇਸ ਲਾਈਨ 'ਚ ਜਦੋਂ ਆਇਆ ਸੀਗਾ, ਕੁਛ ਕੰਨਾਂ 'ਚ ਵਾਲੀਆਂ ਉਹ ਵੀ ਡਿਫਰੈਂਟ ਸੀਗਾ, ਮੱਖੀ ਇੱਦਾਂ ਰੱਖ ਕੇ ਵਾਲ ਥੋੜ੍ਹੇ ਲੰਬੇ ਕਰਕੇ ਫਿਰ ਥੋੜ੍ਹਾ ਡਬਲ ਸ਼ਰਟ ਪਾ ਕੇ, ਇੱਕ ਡਿਫਰੈਂਟ ਇੱਦਾਂ ਹੀ ਸਿੱਧੂ ਮੂਸੇਵਾਲੇ ਦੀ ਕਲਮ ਵੀ ਡਿਫਰੈਂਟ ਹੈ, ਉਹ ਕੁਛ ਗੱਲਾਂ ਉਹ ਆਪਣੀਆਂ ਹੀ ਜਿਹੜੀਆਂ ਉਹਦੀਆਂ ਹੱਡ ਬੀਤੀਆਂ ਆ, ਕੁਛ ਲੋਕ ਕਹਿੰਦੇ ਆ ਯਾਰ ਸਾਨੂੰ ਕਾਹਲੀ ਦੱਸ ਰਿਹਾ, ਕਾਹਲੀ ਸਾਨੂੰ ਕਾਹਲੀ ਦੱਸ ਰਿਹਾ, ਅਤੇ ਯਾਰ ਜਦੋਂ ਤੁਸੀਂ ਗਾਣਾ ਕੁਛ ਕਰਦੇ ਆ, ਜਦੋਂ ਕੁਛ ਦੂਜੇ ਗਾਣੇ ਵੀ ਸੁਣਦੇ ਆ, ਸੈਡ ਸੌਂਗ ਸੁਣਦੇ ਜਾਂ ਕੁਛ, ਉਹ ਵੀ ਤਾਂ ਕਿਸੇ ਦੀ ਬੀਤੀ ਹੋਈ ਹੁੰਦੀ ਆ, ਉਹ ਹਰ ਬੰਦੇ ਦਾ ਫੀਲ ਹੁੰਦਾ, ਔਰ ਇਹ ਜ਼ਰੂਰੀ ਨਹੀਂ ਕਿ ਸਿੱਧੂ ਮੂਸੇਵਾਲੇ ਨਾਲ ਇਹ ਗੱਲਾਂ ਬੀਤੀ ਆ, ਘਟਨਾ ਬੀਤੀ, ਕੋਈ ਹਰ ਬੰਦੇ ਨਾਲ ਕੁਛ ਨਾ ਕੁਛ ਹੋਇਆ ਹੁੰਦਾ ਲਾਈਫ 'ਚ, ਹਰ ਬੰਦੇ ਨੇ ਧੱਕਾ ਖਾਧਾ ਆ, ਹਰ ਬੰਦੇ ਨੇ ਧੋਖੇ ਜਰੇ ਆ, ਠੀਕ ਹੈ ਨਾ, ਅਤੇ ਉਹ ਬੰਦੇ ਨਾਲ ਵੀ ਹੁੰਦਾ ਆ, ਅਗਰ ਜੋ ਕਰ ਰਿਹਾ ਤਾਂ ਉਹਨੇ ਮਤਲਬ ਉਹਦੀ ਉਹ ਦੇਖੋ ਬੋਲ ਉਹੀ ਸਕਦਾ, ਗਾ ਹੋਈ ਸਕਦਾ ਜਿੰਨਾ ਹੋਈ ਆ, ਲਿਖ ਵੀ ਉਹੀ ਸਕਦਾ, ਸਭ ਤੋਂ ਵੱਡੀ ਗੱਲ ਲਿਖ ਹੋਈ ਸਕਦਾ, ਜਿਹੜਾ ਕੋਈ ਐਵੇਂ ਝੂਠਾ ਮੂਠਾ ਤਾਂ ਕੋਈ ਲਿਖ ਨਹੀਂ ਸਕਦਾ, ਇਹ ਸਮਝ ਵੀ ਉਸੇ ਬੰਦੇ ਨੂੰ ਆ ਸਕਦੇ, ਕਿਵੇਂ ਤੁਸੀਂ ਸਮਝ ਰਹੇ ਹੋ ਉਹਦਾ ਫੀਲ ਵੀ ਉਹ, ਕਿਉਂਕਿ ਦੇਖੋ ਮਿਸਾਨਾ ਤਾਂ ਇੱਦਾਂ ਹੋਈਆਂ, ਮੈਂ ਵੀ ਰਾਈਟਰ ਰਿਹਾ ਹਾਂ, ਹੈ ਨਾ, ਮੈਨੂੰ ਬੜੇ ਧੱਕੇ ਮਿਲੇ ਆ ਯਾਰ, ਕੋਈ ਲੋਕ ਕਹਿੰਦੇ ਯਾਰ ਕੀ ਲਿਖੀ ਜਾ ਰਿਹਾ, ਕੁਛ ਨਹੀਂ, ਉਹ ਨਹੀਂ ਹੋਇਆ ਉਹ 'ਚ ਮੈਨੂੰ ਸਕਸੈਸ ਨਹੀਂ ਮਿਲੀ, ਫਿਰ ਤਦ ਮੈਂ ਇਸ ਲਾਈਨ 'ਚ ਆਇਆ ਕਿ ਚੱਲ ਯਾਰ ਇੱਧਰ ਨਹੀਂ ਤਾਂ ਇੱਧਰ ਹੀ ਸਹੀ। ਹੁਣ ਸਿੱਧੂ ਬਾਈ ਵੀ ਕਹਿੰਦਾ, ਕਹਿੰਦਾ ਮੈਂ ਉਹ ਮੇਰਾ ਫੇਸਬੁੱਕ ਖੋਲ ਲਓ, ਕਹਿੰਦੇ ਫੇਸਬੁੱਕ ਦੇ ਉੱਪਰ ਮੇਰੇ ਪੁਰਾਣੇ ਪਰ ਮੈਂ ਤੂੰ ਵੀ 'ਤੇ ਗਾਉਂਦਾ ਰਿਹਾ, ਲੋਕਾਂ ਨੇ ਪਸੰਦ ਹੀ ਨਹੀਂ ਕਰੇ ਯਾਰ, ਕਹਿੰਦਾ ਕਦੋਂ ਮੈਂ ਇਹ ਗਾਉਣ ਲੱਗਿਆ ਲੋਕਾਂ ਨੇ ਪਸੰਦ ਕਰੇ। ਦੇਖੋ ਜੀ ਕਰਨਾ ਤਾਂ ਆਖਰ ਲੋਕਾਂ ਨੇ ਹੀ ਹੈ ਨਾ, ਲੋਕਾਂ ਨੇ ਪਸੰਦ ਕਰਨਾ, ਇਹ ਜ਼ਰੂਰੀ ਨਹੀਂ ਕਿ ਸਾਰੇ ਲੋਕ ਪਸੰਦ ਕਰਨ, ਜ਼ਰੂਰੀ ਨਹੀਂ ਬਾਈ ਸਾਰੇ ਲੋਕ, ਅੱਜ ਸ਼ਾਹਰੁਖ ਖਾਨ ਨੂੰ ਸਾਰੇ ਲੋਕ ਪਸੰਦ, ਜ਼ਰੂਰੀ ਨਹੀਂ ਕਿ ਸਾਰੇ ਲੋਕ ਸ਼ਾਹਰੁਖ ਖਾਨ ਨੂੰ ਪਸੰਦ ਕਰਦੇ ਆ, ਬਾਕੀ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ, ਜੜਾਂ ਵੱਢਣ ਵਾਲੇ ਬਹੁਤ ਹੁੰਦੇ ਆ, ਅਤੇ ਉੱਪਰ ਚੱਕਣ ਵਾਲੇ ਬਹੁਤ ਹੁੰਦੇ, ਥੱਲੇ ਖਿੱਚਣ ਵਾਲੇ ਬਹੁਤ ਹੁੰਦੇ ਆ, ਅਤੇ ਮੇਰੇ ਖਿਆਲ ਨਾਲ ਆਪ ਕਹਿੰਦੇ ਨਹੀਂ ਹਾਥੀ ਵਾਲੀ ਚਾਲ ਚੱਲਦੇ ਰਹਿਣਾ ਚਾਹੀਦਾ ਬੰਦੇ ਨੂੰ ਮਸਤ ਹੋ ਕੇ, ਅਗਰ ਉਹ ਚੱਲ ਰਿਹਾ ਜੇ ਉਹਦਾ ਨਾਮ ਤਾਂ ਮਤਲਬ ਉਹ 'ਚ ਕੁਛ ਗੱਲਬਾਤ ਹੈਗੀ ਆ, ਅਤੇ ਆਮ ਬੰਦੇ ਨੂੰ ਤਾਂ ਕਿਸੇ ਨੂੰ ਘਰ ਬੈਠੇ ਹੁੰਦਾ ਕੋਈ ਨਹੀਂ ਕਿਸੇ ਦੀ ਮਤਲਬ ਕੁਛ ਵੀ ਕਿਸੇ ਬਾਰੇ ਹੋਊਗਾ ਬਣਾਉਂਦਾ, ਉਹ ਚੱਲ ਰਿਹਾ ਅਤੇ ਤਾਂ ਹੀ ਉਹ ਉਹਦੇ ਬਾਰੇ ਬਣ ਰਿਹਾ, ਅਤੇ ਮੇਰੇ ਹਿਸਾਬ ਨਾਲ ਉਹ ਆਪਣੀ ਮਸਤ ਚਾਲ ਚੱਲੀ ਵੀ ਜਾ ਰਿਹਾ, ਉਹਨੂੰ
ਉਹ ਮਤਲਬ ਜੋ ਉਹਦਾ ਸਟਾਈਲ ਆ ਟ੍ਰੈਂਡ ਸੈੱਟ ਕਰਨਾ ਬਹੁਤ ਔਖੀ ਗੱਲ ਹੁੰਦੀ ਹੈ ਨਾ ਵੀ ਹੁਣ ਹਨੀ ਸਿੰਘ ਦਾ ਵੀ ਟ੍ਰੈਂਡ ਸੀਗਾ ਉਹਦੇ ਪਿੱਛੇ ਲੱਗ ਕੇ ਕਿੰਨੇ ਆਏ ਆ ਲੋਕੀ ਹਨੀ ਸਿੰਘ ਨੂੰ ਬੜਾ ਮਾੜਾ ਚੰਗਾ ਬੋਲਦੇ ਆ ਤੇ ਠੀਕ ਹੈ ਉਹ ਵੀ ਆਪਣੇ ਹਿਸਾਬ ਨਾਲ ਬਾਕੀ ਦੌਰ ਭਾਜੀ ਹਰ ਕਿਸੇ ਦਾ ਹੁੰਦਾ ਮੈਂ ਜੇ ਕਹਾਂ ਦੌਰ ਆ ਹੁਣ ਸਾਡਾ ਵੀ ਇੱਕ ਮੰਨ ਲਓ ਪੰਜਾਬੀ ਗਾਣੇ ਜਦੋਂ ਇੱਕ ਸਿਰ ਮਾਡਲ ਹੀ ਮਾਡਲ ਹੁੰਦੇ ਸੀ ਅੱਜ ਉਹ ਮਾਡਲ ਨਹੀਂ ਸਿੰਗਰ ਹੀ ਸਿੰਗਰ ਆ ਉਹ ਵੀ ਇੱਕ ਦੌਰ ਸੀ ਹੈ ਨਾ ਜੀ ਹੁਣ ਸਿੰਗਰਸ ਦਾ ਵੀ ਹਰ ਸਿੰਗਰ ਮੈਂ ਪੁਰਾਣੇ ਅਗਰ ਮੈਂ ਸਿੰਗਰਾਂ ਦੇ ਵੀ ਨਾਮ ਲਵਾਂ ਕਈ ਸਿੰਗਰ ਹਲੇ ਵਿਚਾਰੇ ਨਹੀਂ ਹੈਗੇ ਜਿਹੜੇ ਉਹਨਾਂ ਦਾ ਦੌਰ ਸੀਗਾ ਉਹਨਾਂ ਦਾ ਟਾਈਮ ਸੀਗਾ ਅਤੇ ਸਿੱਧੂ ਮੂਸੇ ਲੋਕਾਂ ਨੂੰ ਦਿਖ ਜਾਂਦਾ ਵੀ 3 ਸਾਲ ਹੋਏ 3-3.5 ਸਾਲ ਹੋਇਆ ਇਹਨੂੰ ਪਰ ਉਹਨਾਂ ਦੀ ਮਿਹਨਤ ਨਹੀਂ ਦਿਖਦੀ ਕਿ ਉਹਨੇ ਮਿਹਨਤ ਕਿੰਨੇ ਸਾਲ ਕਰੀ ਦੇਖੋ ਜੀ ਮਿਹਨਤ ਕਰਕੇ ਹੀ ਬੰਦਾ ਐਵੇਂ ਕੋਈ ਯੱਕਾ ਦਾ ਲੱਗ ਨਹੀਂ ਜਾਂਦਾ ਯੱਕਾ ਕੋਈ ਕਿਸੇ ਦਾ ਲੱਗ ਜੂਗਾ ਇੱਕ ਵਾਰੀ 'ਚ ਹਰ ਵਾਰੀ ਯੱਕਾ ਨਹੀਂ ਲੱਗ ਸਕਦਾ ਅਤੇ ਮਿਹਨਤ ਹੁੰਦੀ ਆ ਭਾਜੀ ਉਹ ਅਗਰ ਜਿਸ ਹਿਸਾਬ ਨਾਲ ਯਾਰ ਗਾ ਰਿਹਾ ਉਹ ਮਿਹਨਤ ਹੀ ਤਾਂ ਹੈ ਯਾਰ ਇੱਦਾਂ ਬੋਲਣਾ ਇੱਕ ਸਾਹ 'ਚ ਉਹ ਕਿੰਨਾ ਕੁਛ ਬੋਲ ਜਾਂਦਾ ਹੈ ਨਾ ਅਤੇ ਉਹ ਲਿਖਦਾ ਇੰਨਾ ਸੋਹਣਾ ਆ ਉਹਦੀ ਡਿਫਰੈਂਟ ਕਲਮ ਆ ਯਾਰ ਮੇਰੇ ਹਿਸਾਬ ਨਾਲ ਤਾਂ ਵਧੀਆ ਆ ਕਿਉਂਕਿ ਜਨਰੇਸ਼ਨ ਵੀ ਭਾਜੀ ਨਵੀਂ ਆਉਂਦੀ ਆ ਹੁਣ ਸਿੱਧੂ ਮੂਸੇਵਾਲੇ ਦੀ ਜਨਰੇਸ਼ਨ ਆ ਪਹਿਲਾਂ ਹਨੀ ਸਿੰਘ ਦੀ ਵੀ ਸੀਗੀ ਹੈ ਨਾ ਜਿਹੜਾ ਸਿੱਧੂ ਮੂਸੇਵਾਲਾ ਆ ਉਹਦੇ ਦਿਖਦਾ ਆ ਯਾਰ ਉਹਨੇ ਕੁਛ ਉਹਦਾ ਉਹਨਾਂ ਹੋਈਆਂ ਆ ਗੱਲਾਂ ਬਾਤਾਂ ਅਤੇ ਉਹ ਕਰ ਰਿਹਾ ਤਾਂ ਮੈਨੂੰ ਤਾਂ ਬੜਾ ਪਸੰਦ ਆ ਜਦੋਂ ਉਹ ਆਇਆ ਹੀ ਸੀ ਨਾ ਪਹਿਲੀ ਵਾਰ ਮੈਂ ਤਾਂ ਉਸੇ ਹੀ ਕਿਹਾ ਤਾ ਮੈਂ ਕਿਹਾ ਯਾਰ ਆਹ ਬੰਦਾ ਹੁਣ ਆਉਣ ਵਾਲਾ ਸਟਾਰ ਆ ਹੁਣ ਉਸ ਹੈਗਾ ਵੀ ਸਟਾਰ ਆ ਸੁਣਦੇ ਹੋ ਗਾਣੇ ਸਿੱਧੂ ਬਾਈ ਦੇ ਮਹਾਰਾਜ ਉੱਥੇ ਬੰਬੇ 'ਚ ਮੈਂ ਇਕੱਲਾ ਥੋੜ੍ਹੀ ਸੁਣਦਾ ਬੰਬੇ 'ਚ ਕਿੰਨੇ ਲੋਕ ਸੁਣਦੇ ਬੰਬੇ 'ਚ ਵੱਜਦਾ ਸਿੱਧੂ ਮੂਸੇਵਾਲਾ ਸਿੱਧੂ ਗੁਜਰਾਤ 'ਚ ਵੱਜਦਾ ਮਹਾਰਾਜ ਵੱਜਦਾ ਗੁਜਰਾਤ 'ਚ ਮੈਂ ਸੁਣ ਮੇਰੇ ਰਿਲੇਟਿਵ ਹੈਗੇ ਗੁਜਰਾਤ 'ਚ ਉਹ ਸੁਣਦੇ ਆ ਉਹ ਮੁੰਡਾ ਸਮਝਦਾ ਆਪਣੇ ਨੂੰ ਸਿੱਧੂ ਮੂਸੇਵਾਲਾ ਆ ਉਹ ਮਾਰਾ ਪੱਗ ਬੰਨੂ ਐਂ ਕਰਕੇ ਉਹ ਹੈਗੀ ਉਹਦੀ ਹਾਈਟਡ ਆ ਪੂਰਾ ਆ ਅਤੇ ਉਹ ਮੇਰਾ ਪੂਰਾ ਉਹਦੇ ਗਾਣੇ ਪਰ ਮੈਂ ਗਾਣਾ ਨਹੀਂ ਮੈਂ ਉਹਦਾ ਮਤਲਬ ਗਾ ਸਕਦਾ ਜਿਸ ਨੂੰ ਉਹ ਗਾਉਂਦਾ ਉਹ ਪਰ ਉਹ ਮੇਰਾ ਜਿਹੜਾ ਉਹ ਬੰਦਾ ਆ ਰਿਸ਼ਤੇਦਾਰ ਉਹ ਮਾਰਾ ਪੂਰਾ ਉਹਦੇ ਵਾਂਗੂ ਗਾਉਂਦਾ ਆ ਅੱਛਾ ਤੇ ਮਤਲਬ ਇੰਨਾ ਕੁ ਉਹਦਾ ਉਹ ਜੀਂਦਾ ਹੀ ਜਿੱਦਾਂ ਮਤਲਬ ਸਿੱਧੂ ਮੂਸੇਵਾਲਾ ਔਰ ਸੋਚੋ ਸਿੱਧੂ ਮੂਸੇਵਾਲੇ ਨੇ ਸਭ ਦੇ ਪਿੰਡ ਦਾ ਨਾਮ ਮੂਸੇਵਾਲਾ ਮੂਸੇਵਾਲਾ ਕਿਸੇ ਨੂੰ ਪਤਾ ਨਹੀਂ ਸੀਗਾ ਹੁਣ ਜੇ ਕਿਸੇ ਨੂੰ ਕਹੋ ਨਾ ਮੂਸੇਵਾਲਾ ਅੱਛਾ ਕਿੱਥੇ ਅੱਛਾ ਸਿੱਧੂ ਮੂਸੇਵਾਲਾ ਯਾਰ ਉਹਨੇ ਆਪਣੇ ਨਾਮ ਪਿੰਡ ਦਾ ਕੀਤਾ ਅਤੇ ਮੈਂ ਆਪਣੇ ਨਾਂ ਉਹਨੇ ਇਕੱਲਾ ਆਪਦਾ ਨਾਂ ਨਹੀਂ ਕੀਤਾ ਆਪਣੇ ਪਿੰਡ ਦੇ ਪਿੰਡ ਨੂੰ ਨਾਂ ਲੈ ਕੇ ਚੱਲਿਆ ਨਾਲ ਵੀ ਇਹ ਵੀ ਗੱਲ ਇੱਕ ਹੋਰ ਵੀ ਰੱਖ ਸਕਦਾ ਸੀ ਆਪਣਾ ਇਹ ਵੀ ਗੱਲ ਇੱਕ ਕਿਤੇ ਮਾਣ ਕਰਨਾ ਚਾਹੀਦਾ ਕਿਉਂਕਿ ਡਰੇਕ ਹੈ ਨਾ ਆਪਣੇ ਦੁਨੀਆ ਦਾ ਨੰਬਰ ਵਨ ਰੈਪਰ ਆ ਕਿ ਉਹ ਵੀ ਉਹਨੂੰ ਫੋਲੋ ਕਰਦਾ ਇੰਸਟਾ ਦੇ ਉੱਪਰ ਬਹੁਤ ਵੱਡੀ ਗੱਲ ਬਹੁਤ ਵੱਡੀ ਗੱਲ ਹੈ ਜੇ ਕੋਈ ਕਿਸੇ ਨੂੰ ਐਵੇਂ ਤਾਂ ਫੋਲੋ ਨਹੀਂ ਕਰਦਾ ਹੈ ਨਾ ਨਵੀਂ ਵੀਰੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨਾ ਸਮਾਂ ਦਿੱਤਾ ਹੈ ਨਾ ਆਪਣੇ ਕੀਮਤੀ ਸਮੇਂ 'ਚੋਂ ਅਤੇ ਰੱਬ ਨੇ ਚਾਹਿਆ ਤਾਂ ਦੁਬਾਰੇ ਕਦੇ ਫਿਰ ਸਬੱਬ ਬਣੂਗਾ ਤੁਹਾਡੇ ਨਾਲ ਇੰਟਰਵਿਊ ਕਰਨ ਦਾ ਅਤੇ ਹੁਣ ਇੱਥੇ ਤਾਂ ਇੰਨੀ ਕੁ ਸਾਥ ਹੀ ਆਪਣਾ ਨਹੀਂ ਭਾਜੀ ਮੈਂ ਮੇਰਾ ਦਿਲ ਨਹੀਂ ਕਰਦਾ ਜਾਣ ਮੈਂ ਤਾਂ ਕਹੂੰਗਾ 24 ਘੰਟੇ ਬਸ ਦਰਸ਼ਕ ਦੇਖਣ ਨੂੰ ਤਿਆਰ ਬੈਠੇ ਮੈਂ ਤਾਂ ਬੈਠਣ ਨੂੰ ਤਿਆਰ ਹਾਂ ਮੈਨੂੰ ਤਾਂ ਆਦਤ ਪੈ ਗਈ ਭਾਈ ਬਿਲਕੁਲ ਮੈਂ ਉੱਥੇ ਵੀ 18-18 ਘੰਟੇ ਕੰਮ ਕਰਦਾ ਬਿਲਕੁਲ ਵੀਰੇ ਕਿਉਂਕਿ ਨਾ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਦੋਂ ਕੋਈ ਪੁਰਾਣਾ ਕਲਾਕਾਰ ਕੋਈ ਮਿਲਦਾ ਹੈ ਨਾ ਸਾਡੇ ਨਾਲ ਸਾਡਾ ਭਰਾ ਤਾਂ ਸਾਨੂੰ ਹੋਰ ਵੀ ਇਹ ਖੁਸ਼ੀ ਹੁੰਦੀ ਹੈ ਕਿ ਤੁਸੀਂ ਬੰਬੇ ਤੱਕ ਪਹੁੰਚ ਕੇ ਯਾਰ ਸਾਡਾ ਨਾਮ ਹੈ ਨਾ ਉੱਪਰ ਲੈ ਕੇ ਜਾ ਰਹੇ ਹੋ ਪੰਜਾਬ ਦਾ ਤਾਂ ਉੱਥੇ ਕੋਈ ਪੰਜਾਬੀ ਮੁੰਡਾ ਕਾਮਯਾਬ ਹੋ ਰਿਹਾ ਤਾਂ ਬਹੁਤ ਵੱਡੀ ਗੱਲ ਸਾਡੇ ਵਾਸਤੇ ਮੈਨੂੰ ਅੱਜ ਗੱਲ ਜਾਣ ਤੋਂ ਪਹਿਲਾਂ ਇੱਕ ਗੱਲ ਮੈਂ ਵੀ ਸਾਂਝੀ ਕਰ ਜਾਵਾਂ ਮੈਨੂੰ ਅੱਜ ਤੋਂ ਮਤਲਬ ਜਿਹੜੀ 10 ਸਾਲ ਪਹਿਲਾਂ ਆਪਣੀ ਯਾਰੀ ਦੋਸਤੀ ਦੀ ਮੈਂ ਗੱਲ ਕਰਾਂ ਅਤੇ ਉਦੋਂ ਵੀ ਤੁਸੀਂ ਭਾਅ ਜੀ ਮੇਰੇ ਨਾਲ ਗੱਲਾਂ ਇੱਦਾਂ ਹੀ ਕਰ ਦਿੰਦੇ ਜਿੱਦਾਂ ਮੇਰੇ ਇੰਟਰਵਿਊ ਲੈ ਰਹੇ ਹੁੰਦੇ ਆ ਸੱਚੀ ਉਦੋਂ ਵੀ ਯਾਰ ਅੱਛਾ ਕਿੱਥੋਂ ਅੱਛਾ ਨੂਰ ਮਹਿਲ ਤੋਂ ਅੱਛਾ ਅੱਛਾ ਫਿਰ ਉੱਥੇ ਫਿਰ ਇੱਦਾਂ ਇੱਦਾਂ ਕਿੱਦਾਂ ਉੱਥੇ ਕਿੱਦਾਂ ਮਤਲਬ ਸਾਰੀਆਂ ਗੱਲਾਂ ਬਾਤਾਂ ਨਾ ਉਹ ਕਿਤੇ ਨਾ ਕਿਤੇ ਮੈਨੂੰ ਉਦੋਂ ਵੀ ਲੱਗਦਾ ਸੀ ਇਹ ਬੰਦਾ ਯਾਰ ਅਤੇ ਖੈਰ ਤੁਸੀਂ ਤਾਂ ਮਲਟੀ ਟੈਲੈਂਟਡ ਹੋ ਮਹਾਰਾਜ ਤੁਸੀਂ ਡਾਇਰੈਕਟਰ ਸਾਹਿਬ ਕਹਿੰਦੇ ਹੁੰਦੇ ਆਪਣਾ ਰਾਈਟਰ ਸਾਹਿਬ ਸਭ ਤੋਂ ਰਾਈਟਰ ਮੇਰੇ ਫੇਵਰੇਟ ਹੈ ਨਾ ਅਤੇ ਖੈਰ ਮੈਨੂੰ ਭਾਅ ਜੀ ਬਹੁਤ ਵਧੀਆ ਲੱਗਾ ਤੁਹਾਡੇ ਨਾਲ 'ਚ ਮਿਲ ਕੇ ਕਿਉਂਕਿ ਆਪਣੀ ਯਾਰੀਆਂ ਦੋਸਤੀਆਂ ਤਾਜ਼ੀਆਂ ਹੋ ਗਈਆਂ ਅਤੇ ਰੂਬਰੂ ਕਰਾਇਆ ਸਾਡੇ ਹੈ ਨਾ ਪਿਆਰ ਕਰਨ ਵਾਲਿਆਂ ਦੇ ਨਾਲ ਬਾਕੀ ਭਾਅ ਜੀ ਸਮਾਂ ਜਿੰਨਾ ਵੀ ਲਿਆ ਥੋੜ੍ਹਾ ਧੰਨਵਾਦ ਤੁਸੀਂ ਵੀ ਸਮਾਂ ਦਿੱਤਾ ਬਹੁਤ ਧੰਨਵਾਦ ਵੀਰੇ ਅਤੇ ਭਾਅ ਜੀ ਦੇਖਦੇ ਹੋ ਰਹੇ ਮਹਾਰਾਜ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਬਾਕੀ ਆ ਜੱਟ ਬਾਬੇ ਸਾਡੇ ਜੱਟ ਬਾਬੇ ਇਹ ਸਾਡੇ ਜੱਟ ਬਾਬੇ ਹੀ ਸਾਰੇ ਅਤੇ ਤਾਂ ਦੋਸਤੋ ਇਹ ਸੀ ਆਪਣਾ ਨਵੀਂ ਵੀਰ ਅਤੇ ਹੁਣ ਦਿਓ ਆ ਗਿਆ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਨੂੰ ਲੈ ਕੇ ਕੋਈ ਪੁੱਛਾਂਗੇ ਦਿਲ ਦੀਆਂ ਗੱਲਾਂ ਤਦ ਤੱਕ ਲਈ ਧੰਨਵਾਦ।